मैं तो मर गई हाँ गर्मी ते, फिर दोपहरी दूध लेके हम देनो धूप ते काड़ काड़ के थकी पई हैं, तो मोई पई हैं गर्मी, तो दूध आखा न लक्के टोक देनी ने ना कुछ, बस दूध काड़ च सोना काड़ी, लस्सी नहीं सोनी बनती, सोना रत्ता लाल काड़ी, भावे चूल्हे ते लक्कड़ होवे या ना होवे, मेरी अखी निकल जांदियां फूक मार मार के सिर खप जांदा, आग बल्दी काए नी दूं दुआखा सिर दुपारी बना के बैठी हां, पता नहीं छेर नु किदे गड़ा पाए गया आ जेड़ा अटता ही हां रे पियाओ दुआ गोण के तो रोटियां पका लियां तैन कोई नहीं दिसदा अल्लाह भावे अखी तो खैरी मेरी नहीं ते आप ही रखिया तो हुन गल्ला मैनू ना की ए फ्रिज च रख दे आए ते दुआ में पका ले ते वड्डी सारी है आ फैशानी ना कीती रखे कर पिंक कलर दा सूट पा के ते चिट्टे तो टूरिया फिर को ध्यान मेरा पुत्रा काम माल भी कर लिंदा है आ बांडे भी धोवान आले पैन आ दूध मेरे सिर दुपारी मत्थे मरेंदे मैं फूक फूक के तो गर्मी तो मर जानी है तो कदी नु आके अम्मा इको सूट लिया के दित्ते यो भी आज मैं पा लिया तो तैनु पड़न की हो गया भी ये ना पाते आंज ते आंज काम कोई न मकर इको सूट है तेरा तो होर दूरे सारे तेरे पता उन पापा के लाच है हुन दे जो भरे खैर दा तो बाहर निकली तो कोई नु भी अम्मा मैं नाश्ता बनवा लवा या कोई भांडा चाक च देवा या पानी च देवा या लस्सी ओना ठड्डी करके मंजे तो चाड़ के बैठी रानी शर्म न आंदा राती नींद कोई ना आई मच्छर बहुत लड़दा रे हला नींद तेरे आल मच्छर चोखा आ जांदा सान तो कोई नहीं लड़दा जान छड़सा तेरी कार के शादी टाइम नाल पहले जा देखो अब जो निकिया मुंह दा इलाज करा वो आ जा हुन लाख दा ते सही हो माना हुन का ते, ना बनाई ते घर बा किसान की तेरा फायदा अब टुक्कर थाइनो सा मंजे ते देना हैं तो है तो मैनू नहीं काख बान के दो रावी कर देना तो मैनू फायदा केड़ा थाइन भाई दा घर दियां तो नियां सुखा वास्ते बे मामान को सुख दित्ते या मामा दा को ख्याल रखया ओ तो है कोई नहीं मेरा करना होंदा मां मैंने बड़े इस तेरी मां मैंने बड़े सुख दित्ते हो दोपहरा तई घुट लस्सी दा नहीं देंदी ते एनु चा ख्या करे दी न मैं इदे ओए मेरी दी ये जट दी परानी है जे परना छोड़ी बोल मेरा मोड़ का जे बनी लस्सी मेरा तो दिल है तुसी पियो दे एडे लुड्डे होई थन चा के झूले ही देंदी वत्ता है ना तू झूले कदन दे सकनी है जितना तोड़ा कर लो तो किसी नु झूले नहीं देवने तो अपने पियो नु ना झूले दितो तो मरा दनु कदन देवने तो पियो ने दित्ते आन झूले हां मैं दित्ते आन मैं खिदमत कीती है पियो बड़ी खिदमत कीती है तो पियो नु चुड़ा चुड़ा के मर गया घर पियो या होंदा है ओ मेरी जी आलिया एक गल दा अच्छा मैं आज एक गल दा अच्छा रोज तू मेरे नाल लड़ नहीं है ए देनो कोई गल करन दी तू मेनू एक गल दस ना आज मेरा पियो भी लगना है ते चाचा भी लगना तू मेनू एक गल दस केड़ी रान ने जिस अपनी मतरेई धी नु इंज रखया जिवे ताल तल्ली ते छाला हुंदा है ओ उस जेडी है तू मेनू ए दस उस कदी एक फर्क कीता ओ करमा तेरी दीन ता सा नहीं कदी डीठा बबो ओ बाहर इस जाति पाई होवे या कदी ये औरत निकलन दी सोवे हिम्मत इस दी ओ मेरा पोत्रो मोड़ भी तेरी दी दिया जमाना सुनी दिया अल्लाह माफ करे इन ता सक्की मां भी नहीं बर्दाश्त करे जी वे पई करेंगे ओ मेरा पोत्र मैं कदी ये नाल कीती मैं एक गल करे ना मैंने एक गल करे ना तेरी मतरेई दी है तू ए दी इज्जत करे ना अल्लाह ते अल्लाह दा रसूल ते राजी हो मलंगी मेरी गल सुन चाचा ओ है ना तेरी दी ते यकीन कर इस दा भावे डेढ़ दा कोई नु जम्मया ਫਰਕ ਇਸ ਕਦੀ ਨੋ ਕੀਤਾ ਮਤਰੇਈ ਕਰ ਤੇਰੇ ਨਾਲ ਇੰਜ ਇਸ ਦਾ ਨਾਲ ਪਿਆਰ ਕਰੇਂਦੀ ਜਿਵੇਂ ਡੇਢ ਦੀ ਜੰਮੀ ਹੋਈ ਹੁੰਦੀ ਮਤਰੇਈ ਕਰਕੇ ਜੇ ਵਰਤਣ ਕਰੇਂਦੀ ਨਾ ਤੇ ਹੁਣ ਤਾਂ ਕਿ 36 37 ਸਾਲਾਂ ਦੀ ਇੱਥੇ ਨਾ ਬੈਠੀ ਹੁੰਦੀ ਹੁਣ ਤਾਂ ਕਿਸੇ ਬੁੱਢੇ ਦੇ ਗਾਟੇ ਗੱਤ ਚੁਣੀ ਮੈਂ ਪੋਤਰਾ ਰੋਟੀ ਮੰਜੀ ਤਾਂ ਦੇਣੀ ਹੁੰਦੀ ਗੋਨ ਪਕਾ ਕੇ ਅੱਗੇ ਰੱਖਣਾ ਹੁੰਦਾ ਕੱਪੜੇ ਧੋ ਕੇ ਦੇਣੇ ਹੁੰਦੇ ਕਦੀ ਮੈਂ ਉੱਚੀ ਆਵਾਜ਼ ਨਾਲ ਇਹਦੇ ਨਾਲ ਗੱਲ ਨਹੀਂ ਕੀਤੀ ਜੇ ਕਦੀ ਕਰ ਲਵਾਂ ਗਲਤੀ ਨਾਲ ਸੁਣਦੀ ਬੈਠਿਆ ਮੈਨੂੰ ਪਿਆ ਦੀ ਬਾਜ ਤੈਨੂੰ ਲਾਈ ਹੈ ਮੇਰੀ ਬਹਿਣ ਤੇ ਦੀ ਅੱਲਾ ਅੱਲਾ ਲਾਈ ਹੈ ਨਹੀਂ ਲਾਈ ਉਹਨੂੰ ਬੈਠੀਆਂ ਗੱਲਾਂ ਸੁਣੇਂਦੀ ਤੇ ਰੱਬ ਦਾ ਸ਼ੁਕਰ ਅਦਾ ਕਰ ਤੇਰੀ ਮਾਂ ਮੋਈ ਏ ਤੇ ਇਸ ਔਰਤ ਤੇਰੇ ਉੱਤੇ ਇਨ ਛਾਂ ਕੀਤੀ ਜਿਵੇਂ ਡੇਢ ਦੀ ਜੰਮੀਆਂ ਦੀ ਕਰੀਂਦੀ ਏ ਇਹ ਵਿੱਚ ਨੂੰ ਇਹ ਗੱਲਾਂ
जेब नहीं देंदी के मां है ओदी अब्बा मैं उन की आछो करेनी भी है तो मोड़ भी है ओ करेनी है जितना करेनी है मैं नहीं देना पर उतना लड़ मैं नहीं बोलो उतना शुरू हो जाना पोतरम दा है ओ भी उतना शुरू हो जाना एक गाल नु लाइनी है चाचा मलंगी शाला उत्तू नंगी चिड़ी भी ना होवे जब औरत ते पिछू कोई नहीं ना वल्ली वारिस बनदा उस वक्त मोड़ इन्ने उस दी घरे ची आ कुत्ते खानी होंदी जिवे गरीब इस दी होंदी पई है ते इस अपने सारे छड्डन तेरे पीछे चाचा चंगे खानदान चंगे प्यो दी उस मेरी बड़े दिहाड़े गुजरे ठीक है सरदार वेखला घर आला या मेरा पोतरे यकीन कर जा भी यही साढ़े घर कदी यही सूई नहीं ठाकी साढ़े घर इतना सकूं कदी ऐसी तोड़े गवाड़ ना कदी उच्चे आवाज ऐसा कीती कोई नहीं मेरा पुत्र मैं की करा मैं ना पे वो दे ना दी करा तो तामी तू मेरी बहन जोर की से दी करा ना तेरे ते तेरे हुन भरिया तो कुछ नहीं सी मानदा जे हजे भी तू करे ना इस नाल गल्ला तो तेरे मुंह ते नहीं जचदियां तू ते सुमरे भी ओदू वेखो भावे बूए ते बैठी है पर जवान जवान है या जो भी है तू तो पेके बूए ते बाहे के फैशन जुड़ी हुई है करीमा लाते है बलीचा करते आए करते ओ कर कदी उस रन भी दिखे ही वो भी कर लिया करे मेरा बस ही है बकवास ना कीता कर मां बू इज्जत ते आ तोडे च गल ले बनू तमीज नहीं क्योंकि बंदा बूए ते आ तो नाल मैं गल किवें करनी ते बाकी मेरी बहन सबर कर सबर करण वाले दे नाल अल्लाह दी जात होंदी है इंशाल्लाह परेशान ना हो साडी त मां भी है ते बहन भी है ते असे त मरना ते चौकदना दे गाटे जा लगना असां त तेरा ही गुनाह दिठा कोई ना ते बाकी इस बंदे कदर काई नु करनी तेरी है तेनु इस दा अजर तेरा अल्लाह दी जात देसी नहीं ओ त मैं वेंदे पई आं दिसदा चढ़ जावे ना ते पीछे पता लगदा है जे तेरा चूल्हा बलदा पिया चंगे प्यो मैं गल समझी तेरे बेजे च क्यों नहीं आंदा अब्बा मैं की आख लिया मैं तेरी तेन की दसा बंदे मैं की गल करें दे सत रिश्ते गल की बाजे बाजे मैं ना मेरा तो दिल का टुकड़ा मेरी तो धी है मैं मर गया तो टुकर का दे बना है पर नहीं ना मर जांदे नो भी सामने जांदी है सड़कां दे उत्तर रोल क्यों भी पल जांदी है मर जांदी है नो भी मोड़ अच्छा तो सड़कां ते रुलना ओ बिरा कल नु परनी जे सही ओए उस तेरी करनी है मोर की होया की होना पुत्रा को रोज जेड़ा प्रकार तत्व होया रोज कोई काम चा को मेरा बिरा आ अम्मा जेड़ी है आ जा के आ जेड़ी अपनी गुवांडा ना लिया है उनन जा पे आंदी है मेरी ती तो कुछ नहीं करदी मेरी तो मत रही है तो मोड़ी मैं अंज रखिया होया मोड़ी उस ते गल कर ले जे तू ओ आ गल समझंदी कि मोड़ी उस ते करंदी बहु मैं तांगा मैं बहु जलील हां समझदार फैसला कर घर च रोले के पवणा मैं फैसला नहीं किया रोज गल मेहरबानी
ਉਹਦੇ ਪ੍ਰੇਮੀ ਨਾਲ ਜੂ ਇਹਦਾ ਹੋਇਆ ਹੋਇਆ ਆਖ ਵੇਖ ਹੋਈ ਹੋਈ ਏ ਜਿਹੜਾ ਇਹ ਹੁਣ ਹੋਰ ਅਪਰਾ ਬੰਨਿਆ ਤੇ ਮਿਲਦੇ ਮਿਲੋਖ ਵੀ ਗੱਲਾਂ ਕਰਦਾ ਦੁਰ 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 ਓਬੇ ਖੈਰਾਤਾ ਓਬੇ ਖੈਰਾਤਾ ਮੁਕਿਆ ਨਾ ਕਰ ਦਿਮਾਗ ਹੀ ਚੱਟ ਹੋਇਆ ਵਾ ਚੱਟ ਹੋਇਆ ਵਾ ਮੈਂ ਮੁੜ ਕੇ ਮੈਂ ਸੱਚੀਆਂ ਕਰਾਂ ਤਾਂ ਮਰਚਾਂ ਆਉਂਦੀਆਂ ਹੋਈਆਂ ਸੱਚੀਆਂ ਤਾਂ ਸੱਚੀ ਕੀਤੀ ਕਰ ਸੱਚੀ ਯਾਰ ਤਵੇ ਚਗਾਲ ਮੱਥੇ ਲੱਗੀ ਭੈਣਾ ਨਹੀਂ ਭੈਣਾ ਨੂੰ ਕੀ ਆਈ ਮੇਰੀ ਗੱਲ ਸੁਣੋ ਇਹਨੂੰ ਮੈਨੂੰ ਪਰਨਾਵਣ ਦਿਓ ਉਸ ਪ੍ਰੇਮੀ ਨਾਲ ਮੈਂ ਪਰਨਾਵਣ ਉਹ ਸੱਕਾ ਪਿਤਰੇਰ ਸੀ ਕੁਝ ਨਹੀਂ ਹੁੰਦਾ ਉਹ ਹੁਣ ਰਾਜ਼ੀ ਹੋਇਆ ਬਦਾ ਉਹ ਪਰਸੋਂ ਇੱਕ ਰਿਸ਼ਤਾ ਆਇਆ ਉਹਨਾਂ ਆਖਿਆ ਦਾ ਪੈਰ ਦੀ ਬਾਜੋ ਬੜਾ ਕਿਉਂ ਮੈਨੂੰ ਬਰਬਾਦ ਪਾ ਕਰੇ ਦਿਓ ਉਹ ਮੈਂ ਨਾ ਜ਼ਲੀਲ ਕਰੋ ਮੈਨੂੰ ਪਰਨਾਵਣ ਤਾਂ ਦਿਓ ਮੇਰਾ ਪਿਓ ਪਤਾ ਕੀ ਹੈ ਤੇਰੀ ਵੀ ਹੈ ਉਹ ਮੈਂ ਹੁਣ ਇਹ ਪਿਓ ਹੋਇਓ ਨਹੀਂ ਮਿਸਾਲ ਦੇ ਸਕਦਾ ਲੇਕਿਨ ਤੈਨੂੰ ਜੋ ਪਤਾ ਹੈ ਬਈ ਉਹਦੇ ਨਾਲ ਇਹਦਾ ਆਖ ਵੇਖ ਹੋਈ ਹੋਈ ਹੈ ਹੈਂ ਜਿਹੜਾ ਇਹ ਲਾਮੇ ਲਾਮੇ ਕਦੀ ਕਿਸੇ ਚੌਕ ਵਿੱਚ ਕਦੀ ਕਿਸੇ ਬੰਦੇ ਇੱਕ ਦੂਏ ਨਾਲ ਗੱਪਾਂ ਮਰਿੰਦੇ ਪਿਆਉਂਦੇ ਮੈਂ ਬਾਹਰ ਤੁਰਨਾ ਫਿਰਨਾ ਹੁੰਦਾ ਤੈਨੂੰ ਕਦੀ ਵੀ ਕਿਸੇ ਨੇ ਇਹ ਗੱਲ ਕੀਤੀ ਸੋਚ ਲਾ ਉਹ ਮੈਂ ਸੋਚੀ ਬਣਾ ਮੈਂ ਹੁਣ ਅੱਜ ਆਪਣਾ ਪ੍ਰੇਮੀ ਕੋਲ ਮੈਂ ਉਹਦੇ ਨਾਲ ਗੱਲ ਕਰ ਆਪਣੀ ਤੇ ਤੂੰ ਚੁੱਪ ਕਰ ਮੈਂ ਇਹ ਉਦਾਂ ਹੀ ਸਾਖ ਦੇਵਣਾ ਉਹ ਉਸ ਤੋਂ ਇਲਾਵਾ ਕਿਸੇ ਨੇ ਲੈਣਾ ਤੇ ਕਿਦਾਂ ਹੀ ਕਰ ਸਹੀ ਉਹ ਕਰਿੰਦਾ ਪਿਆ ਤਨ ਕੇ ਕਾਲ ਦੀ ਕਾਲ ਹਲੇ ਮੈਨੂੰ ਕਾਲ 35 ਸਾਲਾਂ ਦੀ ਬਾਈ ਹੋਈ ਹਲੇ ਕਾਲ ਇਹ ਆਂਦੀ ਹੈ ਵੇੜਾ ਜਲਦੀ ਖਾਲ ਵੇੜਾ ਜਲਦੀ ਮੈਂ ਤਬਾਹ ਕੀਤਾ ਹੋਰ ਮੈਥੋਂ ਕੋਈ ਨਹੀਂ ਹੁੰਦਾ ਸਹੀ ਕੀਤਾ ਚੁੱਪ ਕਰ ਮੇਰੀ ਮਾਂ ਤੂੰ ਮੈਨੂੰ ਇਹ ਦੱਸੋ ਬਈ ਅਸੀਂ ਗੱਲਾਂ ਕਰਾਂ ਸੁਣਨ ਜੋਗੇ ਰਹਿ ਗਏ ਹੁਣ ਕੀ ਕਰਾਂ ਓਏ ਹੁਣ ਤਾਂ ਉਹ ਵੀ ਗੱਲਾਂ ਕਰ ਲੈਂਦੇ ਨੇ ਜਿਨ੍ਹਾਂ ਨੂੰ ਗਰੂ ਦੂਈ ਵੇਰੀ ਬਾਜੀ ਤੇ ਅਗਲਿਆਂ ਪੁੱਤਰਾ ਕਰਨਾ ਕਰਨੀਆਂ ਗੱਲਾਂ ਉਹਨਾਂ ਦਾ ਹੱਕ ਬਣਦਾ ਗੱਲਾਂ ਕਰਨਾ ਅਸੀਂ ਕੀ ਕਰੀਏ ਤੇਰਾ ਪਿਓ ਨਾ ਕਿਸੇ ਪਾਸੇ ਉਸ ਲਾਉਣੀ ਤੇ ਨਾ ਲੱਗਣੀ ਅਸਾਂ ਗੱਲਾਂ ਹੀ ਸੁਣਨੀਆਂ ਹੋਰ ਅਸੀਂ ਕੁਝ ਨਹੀਂ ਕਰਨਾ ਹਾਲ ਜਾਨਣਾ ਮੈਂ ਵੀ ਉਹਦੀ ਜਾ ਮਿਹਨਤ ਕਰੇਨਾ ਬਈ ਅੱਬੂ ਤੇਰਾ ਚੰਗਾ ਭਲਾ ਆ ਕਰਦਾ ਮੇਰੀ ਭੈਣ ਮੀਨਾ ਤੇ ਯਾਦ ਜੁੜੇ ਨਾ ਤੇਰੇ ਅੱਗੋਂ ਕਿਵੇਂ ਆਖੋ ਤੇ ਸਵੇਰੇ ਆਈ ਏ ਤੇ ਉਸ ਐਡੀਆਂ ਸੋਹਣੀਆਂ ਗੱਲਾਂ ਕੀਤੀਆਂ ਨਾ ਉਸ ਤੇਰੇ ਪਿਓ ਨੇ ਸਮਝਾਇਆ ਤੇ ਇਹਦੇ ਵੀ ਮੂੰਹ ਤੇ ਮਾਰੀ ਸੋ ਬਹਰਾਲ ਇਹਨਾਂ ਨਾਲ ਸਰ ਕੋਈ ਨਹੀਂ ਹੁੰਦਾ ਕਿਸੇ ਦਾ ਵੀ ਇਹ ਇਦੋਂ ਸੋਹਣੇ ਤਾਂ ਇਦੋਂ ਘਾੜ ਛੱਡੇ ਪਤਾ ਨਹੀਂ ਕੀ ਕਰੂੰ ਦੀ ਹੋਈ ਨਾ ਸੱਕੀ ਮੇਰੀ ਭੈਣ ਤੇ ਮੈਂ ਵਾ ਟੋਕ ਕੇ ਦਰਿਆ ਚ ਸੱਟ ਛੱਡਣੀ ਆਈ ਤੇ ਸਿਰਫ ਆ ਪਿਓ ਦੇ ਮੂੰਹ ਨੂੰ ਮੈਂ ਚੁੱਪ ਕੀਤੀ ਵਦਾ ਨਹੀਂ ਤਾਂ ਮੈਂ ਵੇਖਾਂ ਮੈਂ ਇੱਕ ਤੂੰ ਦੂਈ ਵੇਰੀ ਬਾਹਰ ਗਰੂ ਲਾਤ ਕਿਵੇਂ ਦਰਦੀ ਹਲ ਅੱਲਾ ਕਰੇਂਦਾ ਨਾ ਗਾਬੇ ਰੋ ਨਾ ਪਰੇਸ਼ਾਨ ਹੋ ਅੱਲਾ ਕਰੇਂਦਾ ਕਿ ਦਈ ਮਗਰ ਲੱਗੋ ਆ ਜੂ ਤੇ ਉਹ ਜਾਂਦਾ ਤੇ ਹੁਣ ਜਾਣਾ ਹੀ ਹਾਲੀ ਹਾਲ ਤਾਂ ਜਾਵੀ ਤੇ ਉੱਥੇ ਵਾਧੂ ਘਾਟੇ ਦੀ ਨਾ ਕਰੇ ਕਾਏ ਆਰਾਮ ਨਾਲ ਅੱਜ ਤਾਈ ਉਹ ਸਾਡੇ ਨਾਲ ਕਦੀ ਵਾਧੇ ਘਾਟੇ ਦੀ ਕੀਤੀ ਨਹੀਂ ਉਹ ਜਰੀ ਦੁੱਖ ਸੁੱਖ ਸੁਣਦੀ ਏ ਤੇ ਬਣੀ ਹੋਈ ਹੁੰਦੀ ਐਂ ਦੇ ਬਾਰੇ ਬੈਣ ਦੇ ਬਾਰੇ ਮੁੜ ਆਖਸੀ ਗਏ ਵੀ ਇੰਜ ਸਾਰੇ ਇੱਕੋ ਜਿਹੇ ਪਤਾ ਹੋਣਾ ਏ ਉਹਨੂੰ ਵੀ ਕਿਦੋਂ ਸੁਣੀ ਵਧੀ ਹੋਣੀ ਉਹ ਨਹੀਂ ਆ ਸੁਣੀ ਤਾਂ ਵਧੀ ਉਹ ਪਿਆ ਵੀ ਨਹੀਂ ਉਹ ਆ ਕੇ ਤੇ ਉਹ ਸਮਝਾਇਆ ਕਿਦੋਂ ਕੋਈ ਉਹਨੂੰ ਗੱਲ ਦਾ ਪਤਾ ਲੱਗਾ ਹੋਵਣਾ ਹਾਂ ਅਲਾ ਜਾ ਮੈਂ ਤਾਂ ਬੰਡੇ ਦੋਵਾਂ ਦੁਪਾਰ ਹੋ ਗਏ ਨੂੰ ਮੇਰਾ ਤਾਂ ਜੇ ਸਾਇ ਕੰਮ ਪੇ ਹੋਇਆ ਵੇ ਮੇਰੀ ਵੱਡੀ ਸਾਰੀ ਹੈ ਮੰਜੀ ਤੇ ਬੈਠੀ ਰਹਿੰਦੀ ਨਹੀਂ ਸੁਸ਼ਰਮ ਦੁਪਹਾਰ ਆ ਗਏ ਮੈਂ ਜੋ ਦੁਆ ਕਰੇਂਦੀ ਵਧੀ ਬੰਦਾ ਬਾਂਡੇ ਧੋ ਲੈਂਦਾ ਤੋ ਭਿਆਂਦੀ ਮੈਥੂ ਤਾਂ ਨਹੀਂ ਧੁੱਪ ਦੇ ਤੋ ਉਲਟਾ ਪਿਆਂਦਾ ਤੂੰ ਕਿਸ ਵਾਸਤੇ ਚੜਾਈ ਹੋਈ ਏ ਆ ਸਾਡੇ ਪਿਓ ਪਤਾ ਨਹੀਂ ਕੀ ਇਹਦੇ ਚ ਵੇਖੀ ਵਦਾ ਯਾ ਕੀ ਇਹਨੂੰ ਧੀ ਬਣਾਈ ਵਦਾ ਵਿੱਚ ਸਾਨੂੰ ਨਹੀਂ ਪਤਾ ਉਹਨ ਪਿਆਰੀ ਹੈ ਦਾ ਕਰ ਤੇ ਮਗਰੂਲਾ ਉਹਨ ਪਿਆਰੀ ਹੈ ਮੈਂ ਧੋ ਲੈਣੀ ਮੈਂ ਰੱਖ ਲੈਣੀ ਤੇ ਮੈਂ ਧੋ ਲੈਣੀ
रोटी दे जाओ जिम्मे बहु थकी उठी हुई है कर्माली खावन आली ध्यान आंदा सू। अवे तेन पता है तेरे प्यो पासवर्ड की लाए हो या? नहीं जी ओ चोरी चोरी आप ही लेन देनो मैं तेन पता भी है तू मैं दसेना है उठ दे पादा हैं तो ही मैंने दसना है तू सारा चमचा पियो दा है खोल खा भला दसियो या तेन चलो मुझी तुसी मैं प्यारे बोंगो दस सटेना ओए तेन कितनी बार रोके मोबाइल माथने लगा चगल ये मोर चाय बिठा थोड़े थोड़े डोर पर बार कड़े चा बस इत डाणा कोई नी आंदा प्यो दादे दा है सलाम दुआ मैं ना जड़ी प्यो दादे दा सलाम दुआ है भाई मैं ना बावा सुख दी इथे मैनु आ डठे छप्पर ते चढ़ के बाणा पौंदा हेठू बावे काई बला वड़े ते लड़ जा चार दिन ठहर जा उन दी जोहार वडीती खली है उन किले बैठो कने डोर पर कदा नहीं कदा करने ने ते कदा कढड़ बस अजी मैं अपन वड़ तो थक के तेरी नींद ना पूरी होवे ते तेरा ओ साख्या बावण वाला हिसाब सुद्धा होवे जित्ते बड़ा लस्सी पींदे होला बला कुआ लस्सी पीवण नाल नींद आ रावेंदी की शुक्र टाइम नाल गुंदी पकाईनिया उठे इस्त्री बखाई है दो जोड़े तोड़े कीते नी इस्त्री ओ टंग सट्टे जनाब ते हट के आके बैन लेकिन तुसी हो के थवाडे दिल च मेरे कान प्यार कदी जाग ही नहीं सकदा बीड़ी छबोड़ो ओ लोग नंबर याद रखते रेक्सी वाले दा तो मैं देखा है वेख उत्ते लिखियो ए ते एस दो बारी मंदर जी लड़या खला ए दा के मतलब इदा मतलब आए हो गया आलिया आए हो गया शहजाद ए इदो वेख ड्रामे करेंदा हुन मस्तियां करन लाग गए पता जेड़ा तू केड़ा दे आणा जदों मैं प्यार करांदा टाइम लगणा हुन मेरी गल सुनो जेड़े तुसी मुड्डी आओ अखियां ना चौक दे विच चकना चूर कर छड़ी बालण पूरे सात दे मुकदा ही ने अबे इंकार का भला तेरे हत्थन कोई नी पीड़ होंदी क्यों आया दिन सा मराद नु शाबाश तेरा मुंडा डर लगदे नु मेनू मारे ने आनो तू मस्जिद गया सुबह डेड पीड़ा नाम अम्मी दे डेड पीड़ा तेरी डेड पीड़ा पीड़ ते मेरे इस तेरी आदत त लगा जांदे सारा तेरी आदत त मैं मेरा तन्ने का मना करना कि तू ना पढ़न गया कर उस डेड दे पीड़ दा नाम ले त तू क्या है पीड़ पे अवल सींदा पे आ साजरे दा ते मैं जो मुंह तो लाया कंबल मका की होए अम्मी मेरे डेड डाडी पर साजरे दित्ता म कवा आराम आ गया ओ राती हलवे नु सिर दित्ती बैठा जेड़ा बचा के रख्या आईया ਉਹਦੀ ਸਗਲੀ ਤਲਾਮ ਦਿਆ ਲੱਖ ਲਾਨਤ ਮੈਨੂੰ ਪਿਆਦਾ ਕੁੱਤਾ ਖਾ ਗਿਆ ਯਕੇ ਉਹ ਕੁੱਤਾ ਤਾਂ ਤੂੰ ਆ ਜਿਹੜਾ ਖਾ ਗਿਆ ਅੰਮੀ ਜੀ ਰਾਤੀ ਦਿਲ ਕੀਤਾ ਹੁਣ ਮੈਂ ਕੀ ਕਰਾਂ ਹੁਣ ਮੇਰਾ ਦਿਲ ਪਿਆਦਾ ਤੈਨੂੰ ਨਾ ਭੋਲ ਵਸਾਵਾ ਮੇਰਾ ਦਿਲ ਪਿਆਦਾ ਚਾਲ ਲੈ ਤੋ ਰਾਨਤ ਪਵੀ ਸ਼ਾਲਾ ਉਹ ਤੂੰ ਤਾਂ ਪਿਸ਼ਾਬ ਹੀ ਨਾ ਉਛੜੇ ਜਾਂਦਾ ਉਹ ਵੀ ਖਾ ਵੈਨਾ ਕੁੱਤੇ ਹਾਏ ਹਾਏ ਕਿਹੜੀ ਭੈੜੀ ਜੀ ਗੱਲਾਂ ਕਰੀਂਦੀਆਂ ਨਾ ਬਾਇਕੇ ਅਸਤਗਫਾਰ ਤੋਬਾ ਜੀ ਉਹਦਾ ਕੰਮ ਵੇਖ ਆਪਣਾ ਕੰਮ ਵੇਖੀ ਜੋ ਜੁੰਗਲਾ ਖਿੰਦਾ ਜੁੰਗਲਾ ਖਿੰਦਾ ਓ ਜੁੰਗਲਾ ਆਖਿਆ ਜੁੰਗਲਾ ਜੁੰਗਲਾ ਇਹੋ ਜਿਹਾ ਅਲਫਾਜ਼ ਖਿੰਦਾ ਜੁੰਗਲਾ ਤੁਸੀਂ ਸੱਦਿਆ ਜਦਾਂ ਤਾਂ ਸੁਣ ਸੱਚ ਸੁਣਾਓ ਜੀ ਖੈਰ ਹੋ ਆਵੇ ਹਾਂਜੀ ਜਾਵੇਂ ਨਾ ਉੱਥੇ ਚਾਹ ਦਾ ਘੁੱਟ ਪੇ ਮੇਰੇ ਕਣ ਗਰਮ ਕਰਕੇ ਲਾਇਆ ਠੀਕ ਹੈ ਕਿਹੜੀ ਗੱਲ ਜਿਹੜੀ ਸਾਰਿਆਂ ਨੂੰ ਗੱਲ ਕਿ ਮਿਲ ਕਰਾਂ ਗੱਲ ਸੁਣੋ ਆਏ ਜੋ ਦੇ ਰਾਤ ਗਵਾੜੀਆਂ ਦਾ ਮਰਨਾ ਪਿਆ ਹੋਇਆ ਤੇ ਦੇ ਰਾਤ ਉਹ ਤਮਾਸ਼ਾ ਲੱਗਾ ਹੋਇਆ ਇਹਨੇ ਪਤਾ ਹੈ ਉਹਦੀ ਉਹ ਜਿਹੜੀ ਲੰਗੜੀ ਦੀ ਕਰਤੂਤਾਂ ਦਾ ਇਹ ਜੀ ਗੱਲ ਆ ਨਰਾਸ ਹੁੰਦਾ ਹੈ ਨਾ ਕੀਤੀ ਕਰੋ ਇਹ ਜੀ ਉਹ ਤਾਂ ਮੁੜ ਵੀ ਨਹੀਂ ਪਈ ਮੱਠੀ ਪਾਸ਼ੋ ਦੇ ਕਿੱਡੀ ਉਹਦੀ ਮਤਰੇਈ ਮਾਂ ਉਹਦੀ ਪਈ ਖਿਦਮਤ ਕਰਨ ਦੀ ਤੇ ਕਿੱਡੇ ਉਹਦੇ ਨਾਲ ਚੰਗੇ ਪਈ ਕਰਨ ਦੀ ਤੇ ਮਲੰਗੀ ਨੂੰ ਛੋਹਰ ਭੜਕਾ ਭੜਕਾ ਕੇ ਦੇ ਰਾਤ ਸਵਾਣੀ ਮਰਦ ਨੂੰ ਉਹ ਤਮਾਸ਼ੇ ਲਵਾਈ ਬੈਠੀ ਪਿਆ ਤੇ ਨਹੀਂ ਤਾਂ ਕੋਈ ਕਹੇ ਪ੍ਰੇਮੀ ਕਿ ਕੀ ਨਾ ਕਿ ਉਹਦੇ ਨਾਲ ਪਿਤਰੇ ਨਾਲ ਮੰਗਣੀ ਹੋਈ ਹੋਈ ਸੋ ਮੰਗਣੀ ਕਾਇ ਨਹੀਂ ਹੋਈ ਹੋਈ ਅੱਲਾ ਤੇ ਮੈਂ ਚੋਰੀ ਚੋਰੀ ਮਿਲਦੇ ਨੂੰ ਅੱਲਾ ਪਿਤਰੇ ਸਕੇ ਨਾ ਤੇ ਮੁੜ ਨਿਕਾਹ ਕਰੇ ਬੈੜਾ ਅਸੀਂ ਐਵੇਂ ਦਿੰਗੀ ਨਿਕਾਹ ਕਰਾ ਛੜੀ ਉਹਦੇ ਪਿਓ ਕਰਾਉਣਾ ਸਾਂ ਕਰਾਵਣਾ ਉਹ ਤਾਂ ਗੱਲ ਤੂੰ ਉਹਨਾਂ ਦੇ ਬਾਰੇ ਕਿਉਂ ਫਿਕਰ ਮੰਨਦੇ ਤੈਨੂੰ ਮੇਰੀ ਫਿਕਰ ਕਰਨੀ ਚਾਹੀਦੀ ਹੈ ਇਹ ਬੈੜਿਆ ਬੂਏ ਗਵਾੜ ਤਮਾਸ਼ਾ ਬਣੇ ਹੋਇਆ ਦੇ ਰਾਤ ਤੇਰੀ ਫਿਕਰ ਨਹੀਂ ਕਰੇਂਦੀ ਤੇ ਹੋਰ ਮੈਂ ਨਾਦੂ ਪਾਵਲੀ ਦੀ ਕਰੇਂਦੀ ਇਹ ਨਾਦੂ ਪਾਵਲੀ ਕਿਹੜਾ ਮੈਨੇ ਦੱਸੇ ਨਾ ਮੈਨੇ ਉਹ ਹੈ ਕਿਹੜਾ ਨਿਗਾ ਮੇਰਾ ਨਾਂ ਇੰਜ ਤੈਨੂੰ ਯਾਦ ਹੋਣਾ ਚਾਹੀਦਾ ਨਾਦੂ ਪਾਵੀ ਦਾ ਨਾਂ ਯਾਦ ਹੈ ਮੇਰਾ ਨਾਂ ਤੇ ਮੇਰੇ ਅੰਗ ਅੰਗ ਤੇ ਲਿਖਿਆ ਹੋਇਆ ਤੇ ਇੰਜ ਲੂੰ ਲੂੰ ਤੇ ਲਿਖਿਆ ਸ਼ਹਿਜ਼ਾਦ ਜਿਹੜੀ ਸੱਕੀ ਹੋਵੇ ਨਾ ਉਹ ਹੀ ਸਾਰਾ ਕੁਝ ਕਰ ਜਾਣਦੀ ਜਿਹੜੀ ਮਤਰੇਈ ਹੋਵੇ ਨਾ ਭਾਵੇਂ ਉਹ ਪਰਾਠੇ ਪਕਾ ਕੇ ਦੇਵੇ ਤੇ ਭਾਵੇਂ ਜੋ ਮਰਜ਼ੀ ਕਰ ਕੇ ਬੈੜਾ ਬਲੀਚਾਂ ਕੀਤੀ ਵੱਤੇ ਆ ਤੇ ਉਹਦੀ ਨਵੀਂ ਨਵੀਂ ਸ਼ਾਦੀ ਹੋਈ ਏ ਕਹਿੰਦੀ ਉਸ ਜਿਹੜੀ ਮਤਰੇਈ ਹੋ ਛੇਰ ਬਲੀਚਾਂ ਕੀਤੀ ਵੱਤਿਆ ਮੁੱਛਾਂ ਪਈਆਂ ਬਗੀਆਂ ਚਮਕੇ ਨ ਮਖਾਏ ਵੇਖ ਮੁੱਛਾਂ ਤਾਂ ਹੁਣ 37 ਸਾਲ ਦੀ ਹੋ ਗਈ ਏ ਅਜੇ ਤਾਂ ਉਸ ਦੇ ਵਿੱਚ ਵਾਕਿਆ ਮੁੱਛਾਂ ਨਹੀਂ ਵੇਖੀਆਂ
ਪਹਿਲਾ ਬੜਿਆ ਬਲੂਆ ਚਮਕੀ। ਵਾਹ, ਇਹਦਾ ਮਤਲਬ ਆਪਣੇ ਸਾਈਂ ਦੇ ਸਾਹਮਣੇ ਬੈ ਕੇ ਅਸੀਂ ਸੁਣਾ ਕੈਸੀ ਬੜੀ ਆਲੂ ਗੋਭੀ ਨਾਲ ਮੁੱਛਣ ਵਟ ਵੀ ਦੇਸੀਂਗੇ। ਹਲਾ ਗੱਲ ਸੁਣ, ਉਹ ਕਿਆਰੀ ਜਿਹੜੀ ਹੈ ਨਾ, ਉਹ ਮੈਂ ਉਹ ਭਾਈ ਨਹੀਂ ਉਮਰ ਦਰਾਜ਼, ਹਾਂ ਉਹਦੇ ਕੋਲ ਉਹ ਬਣਵਾ ਛੱਡੀ ਤੇ ਹੁਣ ਮੈਨੂੰ ਕਦੀ ਤੂੰ ਉਹ ਸਾਰੀਆਂ ਲਿਆ ਕੇ ਚਦੇਵੇਂ ਨਾ ਸਬਜ਼ੀਆਂ ਤੇ ਮੈਂ ਗਡਵਾ। ਪਿਛਲੀ ਵਾਰੀ ਵੀ ਸਬਜ਼ੀਆਂ ਗੱਡੀਆਂ ਆਪਣੀਆਂ ਸਬਜ਼ੀਆਂ, ਕੁਝ ਨਾ ਬਲਾ ਹੋਵੇ ਗਵਾੜ ਮੱਥੇ ਦਾ ਖਾ ਜਾਂਦੇ ਨੇ, ਮੈਨੂੰ ਤਾਂ ਜਲਦੀ ਕਾਸ਼ਾ ਨਹੀਂ। ਕੋਈ ਉਹਦੇ ਤਾਂ ਕਾਂ ਹੀ ਨਹੀਂ ਰਜਦਾ ਜਿਹੜੇ ਸਾਡੀ ਸਬਜ਼ੀ ਦੀ ਰੇੜੀ ਕਾੜ ਕੇ ਗਿਆ ਹੈ। ਅਲਾ ਗੱਲ ਸੁਣ ਮੇਰੀ, ਮੈਂ ਸਾਰਾ ਲੈਣਾ ਉਹ ਦਾਣੇ ਦੂਣੇ ਟਮਾਟਰ ਸਬਜ਼ੀ ਦਾ ਜਿੰਨਾ ਵੀ ਬੀਜ ਸਾਰਾ ਮੇਥਰੀ ਲੈਣੀ ਨੇ, ਪਾਲਕ ਮੇਥਰੇ ਲੈ ਕੇ ਆਉਣੇ ਨੇ, ਥੂਮ ਦਾ ਪੁੱਛਿਆ ਸੀਜ਼ਨ ਹੈ ਤਾਂ ਉਹ ਵੀ ਲਾ ਛੁੱਟਾਂ ਟਮਾਟਰ ਪੁੱਛ ਕੇ ਸਮਾਨ ਉਹਨਾਂ ਤੋਂ ਲੈਣਾ ਜੀ। ਉਹਨਾਂ ਨੂੰ ਪਤਾ ਹੁੰਦਾ ਨਾ ਵੀ ਅੱਜ ਕੱਲ ਕਿਹੜੇ ਸੀਜ਼ਨ ਤੇ ਕਿਹੜੀ ਸਬਜ਼ੀ ਲੱਗਦੀ ਪਈ, ਕਰੇਲਾ ਭਿੰਡੀ ਇਹ ਟਿੰਡੇ ਹਰ ਸ਼ੈ ਲੈ ਕੇ ਆਵਿਆ। ਪਾਣ ਤਾਂ ਪਤਾ ਨਾ ਸਬਜ਼ੀਆਂ ਘਰ ਦੀਆਂ ਹੋਵੇ ਨਾ ਜਿਵੇਂ ਸ਼ਾਲਾ ਤੇ ਆ ਖਰਚਾ ਬਚ ਵੈਂਦਾ। ਕੋਈ ਰੋਲਾ ਨਹੀਂ ਖਰਚੇ, ਤੂੰ ਬਸ ਤੇਰਾ ਕੋਈ ਤਲਕ ਸ਼ਲਾ ਕਹੇ ਨਾ ਪ੍ਰੇਮੀ ਨਾਲ ਤਾਂ ਮੁੜੇ ਕਿਵੇਂ ਇਹਨਾਂ ਦਾ ਨਿਕਾਹ ਕਰਵਾ ਤੇ ਜਾਨ ਛੁੜਾ। ਹਰਾਮ ਜਿਹੜਾ ਹੁੰਦਾ ਨਾ ਖਾਵਣ ਵਾਲਾ, ਉਹਦੇ ਨਾਲ ਜਿਹੜਾ ਵੇਖਣ ਵਾਲਾ ਹੁੰਦਾ ਉਸਨੂੰ ਗੁਨਾਹ ਦੇ। ਹੁਣ ਵਿਚੋਲਾ ਮੈਂ ਬਣਾ ਨਹੀਂ, ਉਹ ਜਿਹੜਾ ਠੱਡਾ ਬੇਗੈਰਤ ਹੁੰਦਾ ਵੀ ਹਲਾਵੇ ਮੈਂ ਤੇਰਾ ਨਿਕਾਹ ਕਰ। ਨਹੀਂ ਬਈ, ਉਹਨਾਂ ਨੂੰ ਕਿਵੇਂ ਆਖ ਕੇ ਵੀ ਕਿਵੇਂ ਨਿਕਾਹ, ਚੋਰੀ ਵੀ ਤਾਂ ਮਿਲਦੇ ਵਾਦੇ, ਇਹ ਵੀ ਤਾਂ ਗੁਨਾਹ। ਮੇਰੇ ਵਾਸ ਗੱਲ ਲੱਗੀ, ਧਰਤੀ ਤੇ ਬੋਝ ਬਣੇ, ਉਹ ਧਰਤੀ ਦੀ ਮੇਰੀ ਸੁਣ ਕਰਮਾ ਲਈ ਮੇਰੇ ਵਾਸ ਲੱਗੇ ਨਾ ਤੇ ਮੈਂ ਪ੍ਰੇਮੀ ਨੂੰ ਉਹ ਤੀਲੀ ਲਾਵਾਂ ਵੀ ਪਿਛਲੀ ਜ਼ਿੰਦਗੀ ਉਸ ਉਹਦੇ ਨੇੜੇ ਹੀ ਨਾ ਜਾਵੇ ਮਲੰਗੀ ਦੀ ਦੀਦ। ਕਿਉਂ ਪਰ ਇਹ ਮੇਰੀ ਸੁਣ ਯਾਦ ਆਈ, ਔਕਾਤ ਪਾਵੇਂ ਲੱਗਿਆ ਸੀ ਤੁਸ ਕੀ ਰੋਲਾ ਪਾਇਆ। ਹਾਂ ਹਾਂ, ਇਹਨਾਂ ਏਠ ਸਾਡੀ ਸਾਈਡ ਹਲ ਕੱਢੀਏ, ਕਰੇਲਿਆਂ ਦਾ ਪਾਈਆ ਕੁਛ ਲਈ ਆ ਕਦੀ ਪਾਈਏ ਨਾਲ ਵੀ ਢਿੱਡ ਭਰਿਆ। ਦੋ ਪਲੇਟਾਂ ਦਾ ਤਾਂ ਤੂੰ ਸਿਰ ਬਵਾ ਜਾਨੀ ਤੇ 56 ਫੁਲਕਾ ਵਿੱਚ ਮੈਂ ਖਾਲੀ ਕਰੇਲੇ ਖਾ ਲਈ ਸੀ ਬੋਟੀਆਂ, ਤੁਸੀਂ ਪਿਓ ਪੁੱਤ ਖਾ ਲਵੇ। ਵਾਹ, ਹਾਂ ਅੱਜ ਮੇਰਾ ਦਿਲ ਪਤਾ ਹੀ ਕੀ ਸੋਹਣਾ ਜਿਹਾ ਬੇਂਗਣ ਲਿਆ ਵਤਾਉਂ ਹੁੰਦਾ ਬੜ ਕੀ ਵਤਾਉਂ ਆਖਿਆ ਮੈਂ ਕੋ ਤੇਰੀ ਉਸ ਟੁੰਡੀ ਫੁੱਫੀ ਦਾ ਨਾਂ ਲੈ ਲਿਆ ਮੂੰਹ ਬੇੜਾ ਕਰ ਗਈ। ਮੇਰੀ ਟੁੰਡੀ ਫੁੱਫੀ ਕਿਹੜੀ? ਹਾਂ ਇਵੇਂ ਜਿਵੇਂ ਤੂੰ ਅੱਗੇ ਉਹਦਾ ਨਾਂ ਲਿਆ ਕੀ ਸਦੇ ਉਹ ਗਾਮੁਖ ਕੀ ਨਾਂ ਲੇ ਟੁੰਡੀ ਫੁੱਫੀ ਤੋਂ ਨਾ ਲੈ ਯਾਰ ਕਿਸੇ ਗ੍ਰੇਸ ਗੇਲ ਨਾਲ ਮੇਰੀ ਸ਼ਾਦੀ ਹੋ ਗਈ ਕੋਈ ਵੇਖ ਸੀ ਕਿ ਕੀ ਆਖ ਸੀ ਗਿਆ ਮੇਰੇ ਪਤਾ ਨਹੀਂ ਇਹ ਉਹਦਾ ਸਾਈ ਹੈ ਕਿ ਇਹਦਾ ਸਾਈ ਹੈ ਇਹਦਾ ਟੁੰਡੀ ਫੁੱਫੀ ਤੈਨੂੰ ਬੜਾ ਪਤਾ ਹੈ ਕਿ ਬੜੀਆਂ ਹੀ ਹੋ ਜੀ ਆ ਨਾ ਉਹਦੀ ਜਿਹੜੀ ਦੀ ਆ ਜੇਕਰ ਉਹ ਕਿਸੇ ਨਾਲ ਨਾ ਜਾਂਦੀ ਉਹ ਸਾਰੇ ਜ਼ਮਾਨੇ ਦੀ ਫੁੱਫੀ ਵੀ ਆ ਤਾਂ ਮੁਰ ਸਾਰੇ ਜ਼ਮਾਨੇ ਨੂੰ ਥੋਕੀ ਲਾਈ ਵੱਤੀ ਨਹੀਂ ਥੋਕ ਨਹੀਂ ਉਹ ਲਾ ਸਕਦੀ ਕਿਉਂਕਿ ਉਹ ਸ਼ੋ ਦੀ ਹੈ ਗੂੰਗੀ ਗੂੰਗੀ ਥੋਕ ਕਦੇ ਵੀ ਨਹੀਂ ਲਾ ਸਕਦੀ ਇਹ ਗੱਲ ਯਾਦ ਰੱਖੀ ਉਹ ਗੂੰਗੀ ਉਹ ਥੋਕੀ ਤਾਂ ਲੈਂਦੀ ਹੈ ਔਰ ਉਸ ਕੋਲ ਹੁੰਦਾ ਕੀ ਯਕੀਨ ਕਰ ਜਾਂਦੀ ਹੈ ਤੂੰ ਜ਼ਿੰਦਗੀ ਚ ਆਈ ਹੈ ਨਾ ਮੇਰੇ ਜਿੰਨੇ ਦੁੱਖ ਹਨ ਸਾਰੇ ਦੂਰ ਹੋ ਗਏ ਅੱਛਾ ਇਹਦਾ ਕੀ ਮਤਲਬ ਹੈ ਫਲਦੀ ਪਈ ਮਤਲਬ ਮੈਂ ਛੱਡਦਾ ਪਿਆ ਮੈਂ ਸਾਰੀ ਸਮਾਂ ਇਹ ਮਤਲਬ ਮੈਂ ਚੜਦਾ ਪਿਆ ਤੂੰ ਬਲੀ ਜਾਂਦੀ ਹੈ ਕਿਆ ਬਾਤ ਮੈਂ ਤੂੰ ਤੇ ਲੈਣਾ ਦਾਗਾ ਨਾਲ ਨਾਲ ਵਧਾਈ ਰੱਖਦਾ ਗੱਲ ਵੱਧਦੀ ਰਹਿ ਸੀ ਕਿਆ ਬਾਤ ਜਿਸ ਹੈ ਅੰਮਾ ਜੰਨਤ ਨਸੀਬ ਕਰੋ ਸ਼ਾਲਾ ਅੰਮਾ ਦੀ ਹੁੰਦੀ ਆ ਮੈਂ ਮਰੋ ਜੇ ਲਿਆ ਤੋ ਜ਼ਿਆਦਾ ਮੱਖਣ ਲਾਵਣ ਲੱਗ ਜਾਵੇ ਨਾ ਉਹ ਲਿਓ ਛੱਡਦਾ ਹੀ ਪਿਆ ਹੁੰਦਾ ਅੱਛਾ ਇਹਦਾ ਮਤਲਬ ਅੰਮਾ ਵੀ ਇੱਥੇ ਬਹਿ ਕੇ ਸਾਡੀ ਬੇਇੱਜ਼ਤੀ ਕਰਦੀ ਹੈ ਚਲ ਕੋਈ ਗੱਲ ਨਹੀਂ ਕੋਈ ਹਾਏ ਪਤਾ ਨਹੀਂ ਅੰਮਾ ਕਿਹੜੀ ਤੇਰੀ ਕਦਰ ਕਰੇਂਦੀ ਹਾਏ ਵਾਲੇਕੁਮ ਅਸਲਾਮ ਕਹਿ ਰਹੇ ਠੀਕ ਆ ਬਾਈ ਤੁਸੀਂ ਸੁਣਾਓ ਬੋ ਬਿਸਮਿਲਲਾ ਅਬੀ ਅਸਲਾ ਠੀਕ ਹੈ ਤੁਹਾਡੀ ਬਹਿ ਜਾ ਜੀ ਆ ਬਹਿ ਜਾ ਕਿਤੇ ਬੁੱਲੀ ਅੱਜ ਪਿਆ ਬਣਾ ਹੈ ਕੰਮ ਆਈ ਖੈਰ ਦਾ ਹਾਂ ਖੈਰ ਦਾ ਆਈ ਜੇ ਤੂੰ ਥੋੜਾ ਪਰਾ ਹੋਰ ਪਰਾ ਹੋਵੇਂ ਤਾਂ ਮੈਂ ਗੱਲ ਕਰਨੀ ਆਏ ਇਹ ਕਿਹੜਾ ਕੰਮ ਬਹਿਣ ਬਿਰਾ ਦਾ ਪੈ ਗਿਆ ਵੀ ਮੈਂ ਸਾਈਡ ਤੇ ਜਾਣਾ ਤਾਂ ਕਿ ਤੂੰ ਨਹੀਂ ਤੁਸੀਂ ਗੱਲ ਕਰੋ ਅੱਲਾ ਮਾਫੀ ਦੇਵੇ ਮੇਰਾ ਮੀਆਂ ਹੈ ਉਸ ਤੋਂ ਚੋਰੀ ਤਾਂ ਮੈਂ ਕਦੀ ਮੁੜ ਕਿਸੇ ਨਾਲ ਗੱਲ ਕੀਤੀ ਕਦੇ ਨਹੀਂ ਤੁਸੀਂ ਖੁੱਲ ਕੇ ਗੱਲ ਕਰੋ ਮੇਰੀ ਭੈਣ ਹੀ ਹੋ ਜਈਆਂ ਵੀ ਗੱਲਾਂ ਹੁੰਦੀਆਂ ਨੇ ਜਿਹੜੀ ਨਹੀਂ ਕਰਨੀਆਂ ਹੁੰਦੀਆਂ ਜਿਤਨਾ ਤੂੰ ਜਾਣਦੀ ਹੈ ਮੇਰਾ ਬਿਰਾ ਤੂੰ ਵੀ ਮਰੋ ਦੇ ਤੇ ਉਹ ਵੀ ਮਰੋ ਦੇ ਤੇ ਮੈਂ ਆ ਸਵਾਣੀ ਉਹ ਇਜਾਜ਼ਤ ਨਾ ਦੇਵੇ ਤਾਂ ਮੈਂ ਤਾਂ ਤੈਨੂੰ ਕੋਲ ਬੰਜੀ ਤੇ ਵੀ ਨਾ ਬਵਾਣ ਦੇ ਸੋਚੋ ਮੈਂ ਇੱਥੇ ਬਵਾ ਕੇ ਤੈਨੂੰ ਜਾਵਾਂ ਜਿਹੜਾ ਵੇਖੀ ਉਹ ਕੀ ਸੋਚੀਂਗੇ ਉਹ ਤੂੰ ਆਇਆ ਕੋਈ ਕੀ ਮੈਂ ਬੈਠੀਆਂ ਬਾਹਰ ਆ ਤੈਨੂੰ ਪਤਾ ਮੰਜੀ ਗੱਤੇ ਲੋਕਾਂ ਦੇ ਮੂੰਹ ਡਕੀਂਦੇ ਹੀ ਨਹੀਂ ਕੋਈ ਅੱਜ ਤਾਈਂ ਨਹੀਂ ਤੁਸੀਂ ਖੋਲ ਕੇ ਗੱਲ ਕਰੋ ਇਹ ਗੱਲ ਨਹੀਂ ਕਾਈ ਨਹੀਂ ਗੱਲ ਪੇ ਤੂੰ ਪਰਾਂ ਹੋ ਕਾਈ ਗੱਲ ਵੀ ਨਹੀਂ ਹੋਈ ਲੇਕਿਨ ਜੇ ਦੋਕਣੇ ਪਤਾ ਨਹੀਂ ਨੋਕੀ ਆ ਕੀ ਦੇ ਗਿਆ ਉਹ ਬਿੱਲੀ ਨਿਕਲੀ ਵੈਂਦੀ ਏ ਤੇ ਉਸ ਨੂੰ ਆਖਣਾ ਆਵੇ ਫੱਦ ਕੇ ਤੇ ਅੰਦਰ ਢੱਕੇ ਤੂੰ ਕੋਮ ਕਰਦੀ ਉਹ ਮੱਲੀ ਵੈਂਦੀ ਸੂ ਫੱਦ ਕੇ ਤੇ ਉਸ ਨੂੰ ਲਾਇ ਆਉਂਦਾ ਤੇ ਇੱਧੇ ਢੱਕਦਾ ਚੂਹੇ ਤਾਂ ਬਹੁ ਨਿਕਲੇ ਵਦਨ ਹੋਣ ਅੱਛਾ ਮੈਂ ਤਾਂ ਇਹ ਗੱਲ ਕਰੂ ਆਮ ਬਈ ਦੰਮੀ ਨਾਲ ਵੀ ਸਾਡੇ ਘਰ ਰੋਲਾ ਹਾਲੇ ਚੁੱਲੇ ਤੇ ਪੱਕਦੀ ਪਿੱਛੇ ਤੇ ਰੋਲਾ ਪਹਿਲੇ ਪਾਇਆ ਜਾਂਦਾ ਤੇ ਤੁਸੀਂ ਵੀ ਗਏ ਆ ਦੱਸਦੇ ਪਏ ਆ ਬਈ ਆਲੀਆ ਆਈ ਆ ਤੇ ਆ ਮੈਂ ਤਾਂ ਦੰਮੀ ਨਾਲ ਤੁਹਾਡੇ ਘਰ ਕੜਕਾਰ ਸੁਣੇ ਅੱਲਾ ਮਾਫ਼ ਕਰੇ
ਦਾਵੀਆਂ ਲਦੇ ਬਣਿਆ ਖਲੋਤਾ ਉਹ ਮਾਤਮਦਾਰੀ ਆ ਤੁਹਾਡੇ ਘਰ। ਮੈਂ ਤਾਂ ਇਹ ਗੱਲ ਕਰੂੰ ਮੱਬਾ ਤੁਹਾਡੀ ਮਾਨ ਸੁਣ ਲੈਂਦਾ ਤੇ ਮੈਂ ਮਾਂ ਨੂੰ ਕਦੀ ਵੀ ਮਤਰੇਆ ਨਹੀਂ ਸਮਝਿਆ। ਮੈਂ ਬਹਿਣ ਨੂੰ ਮਤਰੇਆ ਸਮਝ ਲੈਂਦਾ ਲੇਕਿਨ ਮਾਂ ਨੂੰ ਮੈਂ ਅੱਜ ਤਾਈਂ ਕਦੀ ਨਹੀਂ ਸਮਝਿਆ। ਇਸ ਵਜ੍ਹਾ ਤੂੰ ਕਿਉਂਕਿ ਉਹ ਸਾਡੇ ਚੰਗੇ ਵਾਸਤੇ ਹੀ ਸੁਚੇਂਦੀ ਹੈ, ਭੈੜੇ ਵਾਸਤੇ ਉਸ ਕਦੀ ਵੀ ਨਹੀਂ ਸੋਚਿਆ। ਤੇ ਅੱਬੇ ਨੂੰ ਆਖੋ ਆ ਮਿਹਰਬਾਨੀ ਕਰਕੇ ਨਾ ਤੇ ਆ ਧੀ ਦਾ ਕਿਦੇ ਕਰੇ। ਤੇਰੀ ਤਾਂ ਮਾਂ ਸੱਕੀ ਕਿ ਤੇਰੀ ਵੀ ਮਤਰੇਈ, ਤੇਰੀ ਮੇਰੇ ਖਿਆਲ ਮਤਰੇਈ ਹੈ। ਨਾਲੇ ਇਹ ਸੋਚ ਜਿਹੜੀ ਕਾਰ ਸਾਡੇ ਘਰ ਹੋਈ ਖਲੀ ਹੈ ਨਾ, ਅਗਲੇ ਟਾਈਮ ਮੈਨੂੰ ਪਤਾ ਲੱਗਦਾ ਹੈ ਸੱਕੀ ਹੈ, ਪਿਛਲੇ ਟਾਈਮ ਪਤਾ ਲੱਗਦਾ ਹੈ ਮਤਰੇਈ ਹੈ। ਕੋਈ ਸਮਝ ਨਹੀਂ ਪਈ ਆਉਂਦੀ। ਉਹ ਅੱਛਾ ਮਾਂ ਮਾਂ ਨੂੰ ਤਾਂ ਤੇਰੀ ਉਹ ਭੈਣ ਸੱਕੀ ਲੱਗਦੀ ਤੇ ਪਿਓ ਵੱਲੋਂ ਮਤਰੇਈ ਹੈ, ਨਹੀਂ ਮਾਂ ਵੱਲੋਂ ਮਤਰੇਈ ਹੈ ਪਿਓ ਵੱਲੋਂ ਸੱਕੀ। ਇਹਨਾਂ ਰਿਸ਼ਤਿਆਂ ਦੀ ਇੱਕ ਵਾਰੀ ਮੈਨੂੰ ਕੱਖ ਸੋਰ ਕਾਇ ਨਹੀਂ ਪਈ ਆਉਂਦੀ। ਇਹ ਐਨਾ ਜਿਹੜੀ ਆਂਟੀਆਂ ਸਮਾਏ ਉਹ ਦਾ ਪੁੱਤਰ ਤੇ ਉਹ ਮਲੰਗੀ ਦੀ ਅਗਲੀ ਧੀ ਹੈ। ਇਹ ਗੱਲ ਤੈਨੂੰ ਮੈਂ ਵੀ ਕਰੂੰ ਵੀ ਜਿਹੜਾ ਸਨ ਆ ਕੇ ਸਮਝਾਈਂਦਾ ਪਿਆ ਇਹ ਥੋੜੀ ਜਿਹੀ ਤਵੱਜੋ ਦੇ ਆਪਣੇ ਪਿਓ ਨੂੰ ਦੇਵੇ ਜਾਂ ਬਹਿਣ ਤੇ ਕਰੇ। ਮੇਰੀ ਭੈਣ ਮੈਂ ਕੀ ਕਰਾਂ, ਮੈਂ ਜ਼ਰੀ ਇੱਕ ਪਿਓ ਨਾਲ ਗੱਲ ਚ ਕਰਾਂ ਨਾ ਤੇ ਉਹ ਤਾਂ ਮੈਨੂੰ ਕੁੱਤੇ ਤੋਂ ਇਲਾਵਾ ਬੁਲੇਂਦਾ ਹੀ ਨਹੀਂ ਨਾ, ਐਂ ਧੁਰਕੇ ਹੁਣ ਉਹੀ ਉਹ ਸਮਝਦਾ ਜਾਣ ਕੇ ਬਈ ਇਹ ਮਤਰਿਆ ਬਣਨ ਦੀ ਕੋਸ਼ਿਸ਼ ਪਿਆ ਕਰਦਾ। ਹਾਲਾਂਕਿ ਯਕੀਨ ਕਰੋ ਸ਼ਹਿਜ਼ਾਦੋ, ਓਸ਼ੋ ਦੀ ਔਰਤ ਬਹੁਤ ਇੱਜ਼ਤ ਕਰੇਂਦੀ ਉਸ ਛੋਹਰ ਦੀ ਤੇ ਛੋਹਰ ਦੇ ਵਿੱਚ ਜ਼ਰੀ ਤਮੀਜ਼ ਕਾਈ ਕੱਖ ਭਾਨ ਕੇ ਦੋਰਾ ਨਹੀਂ ਕਰਦੀ। ਵਾਹ ਮਜ਼ਾਲ ਏ ਮੰਜੀ ਤੇ ਉਸ ਬਾਣਾ ਏ ਤੇ ਮੇਰੀ ਮਾਂ ਟੁੱਕਰ ਉਹਨੂੰ ਉੱਤੇ ਦੇਣਾ। ਤੋਬਾ ਕਰੀਏ ਮੇਰਾ ਵੀਰਾ, ਆਪ ਜੰਮੀ ਵਾਲਿਆ ਸਾਡਾ ਗੱਲ ਕਰਨ ਦਾ ਹੱਕ ਤਾਂ ਕੋਈ ਨਹੀਂ ਬਣਦਾ, ਪਰ ਅੱਖੀ ਵੇਦੇ ਜਿੰਦੀ ਮੱਖੀ ਕੌਣ ਨਿਕਲਦਾ। ਹੁਣ ਉਹ ਜਦੇ ਰਾਤ ਬੈਠੀ ਹੁੰਦੀ ਆ ਉਹ ਤੂਤ ਤੇ ਤੱਲੇ ਪ੍ਰੇਮੀ ਦੇ ਨਾਲ, ਉਹ ਜੋ ਸੱਕਾ ਪਿਤਰੇਰ ਹੈ ਇਸੂ ਤਾਂ ਮੁੜ ਕਿਉਂ ਨਹੀਂ ਮਲੰਗੀ ਕਰੇਂਦਾ ਪਿਆ ਉਸਦਾ। ਚਾਚੇ ਮਲੰਗੀ ਨੂੰ ਖੁਦ ਸੋਚਣਾ ਚਾਹੀਦਾ ਹੈ ਕਿ ਜਦੋਂ ਇਜ਼ਤਾਂ ਡੁੱਲ ਜਾਵੇ ਨਾ ਤੇ ਡੁੱਲਿਆਂ ਬੇਰਾਂ ਦਾ ਕੁਝ ਨਹੀਂ ਜਾਣਦਾ, ਬਿਹਤਰ ਹੈ ਇਸੂ ਕੇ ਘਰ ਛੱਡੇ ਚੁੱਪ ਕਰਕੇ। ਆਖਿਆ ਪਿਓ ਨੂੰ ਬਈ ਮਿਹਰਬਾਨੀ ਕਰ ਉਦਈਏ ਪਰ ਨਾ ਛੋੜ ਹੀ ਨਾਂਦਾ ਜੂ ਆਪਸ ਰੁਝਾਨ ਹੈ ਜਿਹੜਾ ਹੋਰ ਪਰਾ ਬਾਹ ਕੇ ਤੇ ਇੱਕ ਦੂਏ ਨਾਲ ਗੱਪਾਂ ਮਰਿੰਦੇ ਨੂੰ ਤੇ ਸਾਡੀ ਕੰਮ ਕਰੇ ਨਾ ਤੇ ਸਾਡੇ ਨਾ ਤੇਰੇ ਮੂੰਹ ਤੇ ਲਾਣਾ ਤੁੰਦੀ ਨਾ ਤੇਰੀ ਮਾਂ ਦੇ ਮੂੰਹ ਤੇ ਨਾ ਤੁਹਾਡੇ ਗਾਟੇ ਰੁੱਲ। ਤੂੰ ਇੱਕ ਮੇਰੀ ਮਨ ਕਿਵੇਂ ਆਦੇ ਸ਼ਹਿਜ਼ਾਦ, ਜਦਾਂ ਇਹ ਅਈ ਨਿਕਲੇ ਨਾ ਇੱਕ ਵਾਰੀ ਸਿਰਫ ਪਿਓ ਦੀ ਬਾਂਹ ਫੜ ਕੇ ਤੀਏ ਟੁਰਦਾ ਟੁਰਦਾ ਲੱਗ ਪਵੀ। ਇਹ ਨਾ ਆਖੀਂ ਰਾਤ ਤੈਨੂੰ ਕਾਸ਼ਾ ਵੀ ਖਾਵਾਂ ਕਿਉਂਕਿ ਮੁੜਾਕ ਸੀ ਉਹ ਮਤਰੇਆਂ ਲਈ ਕੀਤੀ ਸੀ, ਅਜੇ ਟੁਰਦਾ ਟੁਰਦਾ ਆਖਾਂ ਬਾ ਇੱਥੇ ਮੈਂ ਤੈਨੂੰ ਗੱਲ ਦੱਸੀ ਉਹ ਕਿਵੇਂ ਇੱਕ ਵਾਰੀ ਉਹਦੀ ਨਜ਼ਰ ਪਵਾ ਚ ਤਾਂ ਕਿ ਆਪ ਪਿਓ ਜਾਣੇ ਤੇ ਉਹ ਜਾਣੇ ਚਿਲਕਦਾ ਪਿਆ। ਸਮਝ ਲੱਗ ਗਈ ਇਹ ਗੱਲ ਆਪਣੇ ਪਿਓ ਨੂੰ ਜਾਂ ਵੀਰਾਂ ਨੂੰ ਕਿਉਂ ਨੂੰ ਨੂੰ ਬਹਿਣ ਨੂੰ ਕਿਉਂ ਨੂੰ ਕਰਿੰਦਾ ਜਾਂ ਮਾਂ ਨੂੰ? ਅੱਛਾ ਤੂੰ ਪਿਆ ਨਾ ਕਿ ਉਸ ਕੱਖ ਬੰਦ ਉਹ ਤੁਹਾਡੀਆਂ ਰਿਸ਼ਤੇਦਾਰ ਤਾਂ ਪਿੱਛੇ ਆਂਦੇ ਨੇ ਗਵਾਡੀ ਪਹਿਲੇ ਇੱਕ ਦੂਏ ਦੇ ਜਿਹੜਾ ਮੇਰਾ ਵੀਰਾ ਗੱਲ ਪੈ ਕਰੇ ਨਾ ਬਸ ਤੂੰ ਕੱਖ ਬਣ ਕੇ ਦੋ ਤੁਹਾਡੀਆਂ ਪੱਗਾਂ ਦੋਰੀਆਂ ਕਰਾਂ ਨੂੰ ਫਿਰਦੀ ਇਸ ਗੱਲ ਦਾ ਪਤਾ ਹੀ ਨਹੀਂ ਇਸ ਪੂਰੇ ਮਹੱਲੇ ਦੇ ਵਿੱਚ ਕਿਤੇ ਟੋਰਾਂ ਦਾ ਛੜਨਾ ਹੈ ਤੁਹਾਨੂੰ ਤੇ ਉਸ ਗੁਨਾਹ ਕਰ ਛੜਨੀ ਇਸੇ ਤੂੰ ਤਾਂ ਮਾਇਆ ਨਾ ਰਿਸ਼ਤੇ ਤੋਂ ਪਹਿਲੇ ਬਣਿਆ ਤਾਂ ਮਿਲਦੇ ਵਦਨ ਕਮਲੀਏ ਰਿਸ਼ਤੇ ਤੋਂ ਪਹਿਲੇ ਅਜੇ ਗੱਲ ਨਹੀਂ ਹੋ ਤਾਂ ਬੰਨੇ ਤਾਂ ਬੈਠੇ ਹੁੰਦੇ ਦੁੱਖ ਸੁੱਖ ਕਰਿੰਦੇ ਹਾਂ ਜਿਹੜਾ ਵੇਦਾ ਕੋਈ ਨਹੀਂ ਆਉਂਦਾ ਉਹ ਹੁਣ ਉਹ ਲਈ ਬਣਾ ਜਿਹਨੂੰ ਟਰਾਈ ਬਣਾ ਕੱਲ ਤਾਈਂ ਟਾਈਮ ਪਾਸ ਕਰਨ ਦਾ ਬਣਾ ਇਹਨਾਂ ਗੱਲਾਂ ਤੂੰ ਤਾਂ ਬੋੜ ਕੇ ਮਰੋਣ ਆਉਂਦਾ ਪਿਆ ਹੈ ਤੇ ਪਿਓ ਮੇਰੇ ਨੂੰ ਸਮਝ ਕਾਇ ਨਹੀਂ ਆਊ ਤੇ ਭੈਣ ਕੋਲ ਇਸੇ ਵਜ੍ਹਾ ਤੂੰ ਆਇਆ ਆਏ ਹੱਥ ਜੁੜੇ ਹੋਏ ਵੇਖ ਲਾ ਚਾਚੇ ਨੂੰ ਮੈਂ ਮੰਦਾ ਸੁਣਦਾ ਚਾਚੇ ਮੈਂ ਜਾਸਾਂ ਉਹ ਤੇਰੀ ਵੀ ਉਸ ਕੋਈ ਨਹੀਂ ਸੁਣਦੇ ਨਹੀਂ ਇਹਦੇ ਨਾਲ ਦੁੱਖ ਸੁੱਖ ਦੀ ਕਰੇਂਦੇ ਨੇ ਚੋਣੋ ਤੇ ਉਹ ਇਸ ਨੂੰ ਵਕਸਾ ਨਾ ਇਹ ਸਮਝਾਈ ਸੀ ਆਏ ਬਦਨਾਮੀ ਜਿਹੜੀ ਲੱਗੀ ਖਲੀ ਹੈ ਨਾ ਸਾਡੇ ਮਗੇਰੋ ਇਸ ਤੂੰ ਤਾਂ ਕਿਵੇਂ ਚੂਕਾ ਛੁੜਾਓ ਚਾ ਬਦਨਾਮੀ ਤੂੰ ਜਾਨ ਛੁੱਟਦੀ ਹੈ ਜਿਹੜੀ ਆਪ ਗਾਟੇ ਪਾਈ ਰੱਖੀ ਹੈ ਪਹਿਲੇ ਉਸ ਤੋਂ ਜਾਨ ਨਹੀਂ ਛੁੱਟਦੀ ਤੇਰੀ ਭੈਣ ਆਪ ਚਾਹੁੰਦੀ ਹੈ ਉਸ ਨੂੰ ਤੇ ਉਹਦਾ ਉਹਦੇ ਨਾਲ ਦਿਲ ਲਿਆਉਣਾ ਸੀ ਕਿਵੇਂ ਆਖੀਏ ਤੇ ਬਾਕੀ ਸਾਡਾ ਵਾਸਤੇ ਮੈਨੂੰ ਪਤਾ ਮੈਂ ਇਹਨੂੰ ਇੱਕ ਕਰਨੀ ਹੈ ਮੇਰੇ ਨਾਲ ਚਾਰ ਹੋ ਨਹੀਂ ਯਾਰ ਸਵਾਨੀ ਨੂੰ ਤੇ ਮਾਰਨਾ ਤੇ ਘਾਤ ਨੂੰ ਮਾਰਨ ਇੱਕ ਗੱਲ ਹੁੰਦੀ ਨਾਲੇ ਬਹਿਣਾ ਤੇ ਹੱਥ ਨਹੀਂ ਚੱਲਦਾ ਇਸੇ ਤੂੰ ਤਾਂ ਹੋਰ ਪਰ ਮਿੰਤਾ ਕਰੇਂਦਾ ਵਦਾਂ ਪੇ ਕਿਵੇਂ ਮੇਰੇ ਪਿਓ ਨੂੰ ਤੁਸੀਂ ਚਾ ਸਮਝਾ ਤੁਸੀਂ ਬਹੁ ਹੁਣ ਬਹਿਣ ਵੀਰਾ ਮੈਂ ਤੁਹਾਡੇ ਵਾਸਤੇ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣਾ ਠੀਕ ਹੈ ਮੈਂ ਬੜਾ ਇੰਨੀ ਆ ਤੁਸੀਂ ਬਾਬੋ ਕੀ ਆਨ ਤੁਸੀਂ ਉਹ ਕੀ ਦਿੱਤਾ ਤੂੰ ਵੀ ਥੱਲੇ ਸਵਾਣੀ ਦੇ ਵੇ ਮੇਰਾ ਵੀਰਾ ਇਹ ਹਕੂਕ ਹੁੰਦੇ ਨੇ ਸਵਾਣੀ ਦੇ ਥੱਲੇ ਇਹ ਮੇਰੀ ਗੱਲ ਸੁਣ ਹਜੇ ਤੂੰ ਪਰਨੇ ਕੋਲ ਜਦੋਂ ਪਰਨੇ ਉਹਨੇ ਮੈਂ ਉਦੋਂ ਪੁੱਛਾਂ ਇਹ ਬਕਵਾਸ ਬਾਜ਼ੀ ਹੁੰਦੀ ਕਿ ਰਨ ਦੇ ਥੱਲੇ ਲੱਗ ਗਿਆ ਚਾ ਕਿਉਂ ਰਨ ਘਰ ਦਾ ਥੋੜਾ ਕਰੇਂਦੀ ਇਹ ਇੱਕ ਟਾਈਮ ਚਾਹ ਦਾ ਗੁੱਟ ਉਹਨਾਂ ਦੇ ਹੱਥ ਦਾ ਮੈਨੂੰ ਪਸੰਦ ਦਿਓ ਮੈਨੂੰ ਬਣਾ ਦੇਂਦੇ ਟਾਈਮ ਤਾਂ ਬੰਡ ਵੀ ਦੋਤੇ ਹਨ ਕੱਪੜੇ ਵੀ ਇੱਕ ਟਾਈਮ ਆਲਾ ਜਾ ਬਣਾ ਹੀ ਲਿਆ ਮੋਰ ਮੈਂ ਵੀ ਬੈਠਾ ਪੀਤੀ ਠੀਕ ਮੈਂ ਚਾਚੇ ਨਾਲ ਗੱਲ ਕਰੇ ਸਾਂ ਤੂੰ ਪਰੇਸ਼ਾਨ ਨਾ ਹੋ ਠੀਕ ਹੈ ਮਿਹਰਬਾਨੀ ਕਰੀ ਇਹਨੂੰ ਅੰਜਣ ਦੇ ਇੰਨੇ ਬੰਦੇ ਉੱਤੇ ਵੇਖਣ ਵਾਲੇ ਕੀ ਅਕਸ ਹੈ ਗਨਾਲੇ ਇੱਕ ਹੋਰ ਸੁਣ ਤੂੰ ਜਾ ਅੱਬੇ ਨੂੰ ਆਖੀ
लस्सी पीवाई ना मिट्टी का मैं बाथरूम दी कीती है दुबारू आंदा पिया है जुगे नी वसदे सियाणे सच आ गए तेरे प्यो नूं मैं ओह गल कीती ना मेरी वांग तेरियां भी दंदियां निकलनियां ने आज ता मैं किसे गाल तू चुप कर गया किसे गाल मेरी बहन जेड़े कमी मैं मैनू पता है मैनू पता केड़ी मैं तू छुपाईना मेलियां ते वैंदा खुसरियां दा शौकीन है कंजरियां ते रुपैसे लुटाईंदा मैनू सारा पता पर गल ले वे घर घराणियां ते ठोठ भी लाणियां मेरा घर आला है मेरा मियां मेरे कोल बैठा बाहर जो कुछ कर आउंदा ओ अपना हर शै वणैंदी है मेरा की वणैंदी है मैनू कोई टेंशन नहीं मेरा बेटा उना ता जांदा कोई नहीं साडा रहंदा कोई नहीं है फर्क हुंदा बस मैं अपने मर्द नाल खुश हां ते मैं अपने मर्द दी हर गल ते राजी के मरण दा मकाम ते मरो क्यों ने मरदे एडी चंगी सवानी घर होवे ते बंदा ओर पर मुंह मारे मोड़ो मरो दी नहीं होंदा जेड़ा ओर पर मुंह ना मारे हां ए याद रखी ते मरो दी नहीं होंदा जेड़ा 35 साल दो जावे ते ओनु रिश्ता ही ना डीवे ठीक है जाओ भाई तुसी वाले साहब नु क्या ठीक है मेरी बहन मैं तो मोड़ मेहनत करसों अच्छा ठीक मेरे पियो नु की मैं समझा मैं समझे नहीं मैं समझे मैं करे नहीं तेरा फीडर पिंदा है उनु समझाइए आख्या जो गल नहीं नहीं मैं करे नहीं उस नाल गल कोड़ियां गल्ला करदा जेस तू मोड़ मेरा भी रूह करदा तेरे नाल कोड़ियां गल्ला मुबशर बिरा चार दे नाल के खेड्या हुंदा है या है याद करो वक्त तू है ना किसे दे पियो नु फीडर फूडर दसिया ऐदा हया आई सारा ਬੜਾ ਕੀਤੀ ਖਲਾ ਮੇਰਾ ਹਈਆ ਐਂਡ ਤੇ ਆ ਕੇ ਔਰਤਾਂ ਦਾ ਹੀ ਤਾਂ ਹਈਆ ਹੁੰਦਾ ਉਸ ਆਖਿਆ ਉਹ ਮਾਂ ਲੈ ਕੇ ਆ ਗਿਆ ਸੀ ਚੁੱਪ ਕਰ ਗਿਆ ਉਸ ਭੈਣ ਲੈ ਕੇ ਆ ਗਿਆ ਸੀ ਚੁੱਪ ਕਿਹੜੀ ਗੱਲ ਆ ਜਿਹੜੀ ਯਾਦਾ ਪਿਆ ਹੈ ਕਿਹੜੀ ਗੱਲ ਜਿਹੜੀ ਪੈਦਾ ਮੈਂ ਤੇਰੇ ਕਰਤੂਤ ਦੱਸਾਂ ਇੱਥੇ ਹੁਣ ਤਾਂ ਤੁਸੀਂ ਪਿਆ ਦਿਆ ਵੇ ਮਰੋ ਜੋ ਮਰਜ਼ੀ ਕਰਦਾ ਵੱਤੇ ਉਹੀ ਹੋ ਜਾਈ ਤੁਸੀਂ ਕੀ ਆਖਿਆ ਕਿ ਲੋਕਾਂ ਦੇ ਸਾਹਮਣੇ ਇੱਜ਼ਤ ਬਣਾਈ ਰੱਖੀ ਕੱਲਿਆਂ ਭਾਵੇਂ ਗੋਡੇ ਅੱਟ ਚ ਦੇ ਮੇਰੀ ਨਾਲ ਤਾਂ ਇੱਕ ਵਾਰ ਤੂੰ ਬਾਹਰ ਤਾਂ ਦਾਣਾ ਯਾਰ ਕਿਹੜੀ ਕਰੇ ਦਾਣੇ ਤੇਰੇ ਹਰ ਪਾਸੇ ਇੱਥੇ ਵੀ ਨਿਕਲ ਇੱਥੇ ਵੀ ਨਿਕਲਦੇ ਨੇ ਤੈਨੂੰ ਦਾਣੇ ਮੈਂ ਜਿਤਨਾ ਪਿਆਰ ਦਿੱਤਾ ਤੈਨੂੰ ਇਤਨਾ ਤੂੰ ਬਾਹਰ ਮੂੰਹ ਡਾਡਾ ਪਿਆਰ ਦਿੱਤਾ ਜੇ ਸਲਮ ਨਾਲ ਹਾਂ ਉਹ ਬਿੱਲੀ ਨਾਸ ਗਈ ਹੈ ਤੂੰ ਮੂੰਹ ਪਿੱਛੇ ਬਣਾ ਨਾਸ ਗਈ ਹੈ ਮੇਰੇ ਲੈ ਖਲਾਨਾ ਤੇ ਮੈਂ ਵੇਦੀ ਬੈਠੀ ਤੂੰ ਮੁੰਜੀ ਚ ਇਦੂ ਵੜਿਆ ਤੈਨੂੰ ਇਦੂ ਦਾ ਮਾਰ ਕੇ ਨਿਕਲ ਕੇ ਨਾਸ ਗਈ ਮਰ ਵੇਖ ਲਿਓ ਮੰਮੀ ਜੀ ਉਹ ਤੈਨੂੰ ਬਿੱਲੀ ਦਾ ਮਾਰ ਗਈ ਤੇ ਤੈ ਦਾ ਤੇਰਾ ਬਣਨਾ ਤੇਰਾ ਕੀ ਬਣਨਾ ਤੇਰਾ ਕੀ ਬਣਨਾ ਕੀ ਹੋਇਆ ਈ ਕੁਝ ਨਹੀਂ ਹੋਇਆ ਮਾਰ ਕੇ ਪੁੱਛਦੀ ਆ ਸੱਟਾ ਕਿੱਥੇ ਕਿੱਥੇ ਲੱਗੀ ਆ ਨੀ ਅੱਬਾ ਡਾਡਾ ਤਾਂ ਨਹੀਂ ਲੱਗਾ ਓਏ ਅੱਬਾ ਨਹੀਂ ਅੱਬੇ ਨੂੰ ਲਿੱਤਰ ਤਾਂ ਡਾਡਾ ਨਹੀਂ ਲੱਗਾ ਪਤਾ ਹੀ ਨਾ ਲੱਗਦਾ ਫਿਲਮੀ ਹੋ ਪੂਰੇ ਓਏ ਵਾਹ ਤੇ ਉਹ ਪੁੱਤਰ ਹੁਣ ਮੈਂ ਬੋਲ ਗਿਆ ਬੀ ਲਾਇਆ ਬਣਾ ਨਾ ਸਬਜ਼ੀ ਦਾ ਜੀ ਆ ਮੇਰੀ ਸੋਹਣਾ ਵਰਾ ਹੋਰ ਅਮਨ ਅਰੇ ਖਬਰਦਾਰ ਅਸੀਂ ਤੋਂ ਮੈਂ ਬੈਠੇ ਹੋਈ ਮੰਜੀ ਤੇ ਤੋਂ ਆਈ ਦੂ ਆਦੂ ਨੀਨੂ ਲਿਆ ਸਮਝ ਲੱਗ ਗਈ ਠੀਕ ਹੈ ਜੀ ਠੀਕ ਪਿੱਛੇ ਮੈਂ ਇਹਨਾਂ ਗੱਲਾਂ ਕਰਦਾ ਬੱਬਾ ਮਰਿੰਦਾ ਆਏ ਅੱਲਾ ਪਸੀਨਾ ਨਹੀਂ ਪਸੀਨਾ ਨਹੀਂ ਜਿਹੜਾ ਬਿੱਲੀ ਦਾ ਮਗਰ ਗਿਆ ਪਸੀਨਾ ਨਹੀਂ ਉਰਾ ਇੱਧੇ ਆ ਮੇਰੇ ਯਾਰ ਕਮੀਨਾ ਹੋਏ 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 ਤੌਬਾ ਯਾਰ ਲਾ ਤੌਬਾ ਤਮਾਸ਼ੇ ਨਹੀਂ ਲੋਕਾਂ ਨੂੰ ਆਇਆ ਆਈ ਆ ਗੱਲ ਕਰਨ ਬਹਿਣ ਦੀ ਤਾਂ ਤੀਲੀ ਲੈਂਦਾ ਪਿਆ ਸਮੀਆਂ ਬੀਵੀ ਦੇ ਦਰਮਿਆਨ ਵਿੱਚ ਮੈਨੂੰ ਪਤਾ ਹੈ ਆਪਣੇ ਮਰਦ ਦਾ ਕੀ ਹੋ ਜੇ ਆ ਮੈਨੂੰ ਕਿਸੇ ਨੂੰ ਦੱਸਣ ਦੀ ਲੋੜ ਹੀ ਕਾਹਨੀ ਤੇ ਨਾ ਕੋਈ ਮੈਨੂੰ ਆ ਕੇ ਸਮਝਾਵੇ ਕਿਉਂਕਿ ਮੈਂ ਆਪਣੇ ਤੋਂ ਵੱਧ ਕਾਹੀ ਸਮਝਦਾਰ ਨਹੀਂ ਠੀਕ ਆਈ ਨਹੀਂ ਮੈਂ ਆਪ ਚੰਗੀ ਭਲੀ ਹਾਂ ਔਰ ਮੈਨੂੰ ਡੱਕਣਾ ਵੀ ਆਉਂਦਾ ਜੇ ਮੈਂ ਉਹਨੂੰ ਇਜਾਜ਼ਤ ਦੇ ਸਕਦੀ ਹਾਂ ਤਾਂ ਮੈਂ ਡੱਕ ਵੀ ਲਈ ਸਮਾਂ ਉਹਨਾਂ ਬੰਦੇ ਯਾਰ ਨਹੀਂ ਗਾਟੇ ਡੋਲ ਗੱਤ ਕੇ ਤੇ ਆ ਕੇ ਕੁੱਟਸਾਂ ਅਤੇ ਆ ਮਰਦ ਨੂੰ ਵੰਡੇ ਸਨ ਨਹੀਂ ਮੈਨੂੰ ਵਾਲ ਸਾਰੇ ਆਉਂਦੇ ਨੇ ਮੈਂ ਤਾਂ ਆਪ ਸਮਝਦਾਰ ਮਾਂ ਦੀ ਧੀ ਹਾਂ ਅਤੇ ਮੈਨੂੰ ਚੰਗੀ ਤਰ੍ਹਾਂ ਪਤਾ ਕਿ ਘਰ ਦੀ ਇੱਜ਼ਤ ਨੂੰ ਕਿਵੇਂ ਘਰ ਡਕੀਂਦਾ ਮੈਨੂੰ ਕੋਈ ਨਾ ਦੱਸੇ ਅਤੇ ਮੇਰੇ ਤੋਂ ਵੱਧ ਕੋਈ ਸਿਆਣਾ ਬਣਨ ਦੀ ਕੋਸ਼ਿਸ਼ ਨਾ ਕਰੇ ਤੌਬਾ ਯਾ ਅੱਲਾ ਤੌਬਾ ਪਹਿਲੀ ਵਾਰ ਅੱਜ ਉਹਨਾਂ ਅੱਖੀਆਂ ਨੂੰ ਥੱਕਿਆ ਇਹੋ ਜਿਹਾ ਥੱਕਿਆ ਤੇ ਹਾਏ ਮਾਰ ਸੱਟਿਆ
ਹੇ ਮਾਰ ਸੱਟਿਆ ਪਹਿਲੀ ਵਾਰੀ ਅਜੇ ਉਹਨਾਂ ਅਜ਼ਲਾ ਤੂੰ ਦਿਲ ਮੇਰਾ ਤੇਰਾ ਹੀ ਦੀਵਾਨਾ ਸੀ ਅੱਜ ਉਹਨੇ ਤੱਕਿਆ ਤੇ ਆਪਣਾ ਬੇਗਾਨਾ ਸੀ ਸ਼ਾਇਰੀ ਦਾ ਢੰਗ ਮੈਨੂੰ ਤੋਂ ਮੈਨੂੰ ਦੱਸਿਆ ਇਹੋ ਜਿਹਾ ਦੱਸਿਆ ਤੇ ਹਾਏ ਮਾਰ ਸੱਟਿਆ ਹਾਏ ਮਾਰ ਸੱਟਿਆ ਪਹਿਲੀ ਵਾਰੀ ਅਜੇ ਉਹਨਾਂ ਯਾਰ ਭਾਵੇਂ ਥੋੜ੍ਹਾ ਜਿਹਾ ਮਸਲਾ ਆਈ ਸੋਸਨਾ ਝੇਰੀ ਦੀ ਸੋਹਣੀ ਏ ਅਤੇ ਦੂਜੇ ਗੱਲ ਏ ਜੀ ਜੀ ਕਰਦੀ ਏ ਉਹਦੀ ਚਾਹਤ ਨਹੀਂ ਮਾਣਦੀ ਉਹਦੀ ਜੀ ਜੀ ਨਹੀਂ ਮਾਣਦੀ ਯਾਰ ਮੁੜੇ ਤਾਂ ਰੱਬ ਤੂੰ ਆਈਏ ਬਾਜ ਤਾਂ ਹਰ ਇਨਸਾਨ ਨੂੰ ਲੱਗਾ ਹੋਇਆ ਨਾ ਬਲਾ ਨਹੀਂ ਉਹ ਸਭ ਸੁਪ ਹੁੰਦਾ ਕੀ ਹੋ ਗਿਆ ਤੈਨੂੰ ਕੀ ਹਾਲ ਹੈ ਬਸ ਠੀਕ ਮੈਂ ਇੱਥੇ ਕਮ ਅਜ ਕਮ ਮੈਨੂੰ ਘੰਟਾ ਹੋ ਗਿਆ ਸਹੀ ਆ ਗਨ ਜਿਹੜੀ ਇੰਤਜ਼ਾਰ ਹੁੰਦੀ ਉਹ ਬੜੀ ਵੱਡੀ ਸੋਲੀ ਹੁੰਦੀ ਤੇ ਮੈਂ ਤਾਂ ਹੁਣ ਤੇ ਸੋਲੀਆਂ ਤੇ ਟੰਗਿਆ ਰਿਹਾ ਪਤੀ ਕੀ ਹੈ ਦੱਸੀ ਕਾ ਨਵੀਂ ਗੱਲ ਨਵਾਂ ਕੋੜ ਨਾ ਵੇਂਦੀ ਪਈ ਨਵਾਂ ਕੋੜ ਨਹੀਂ ਕੋਈ ਵੀ ਹਾਂ ਤੂੰ ਤੁਹਾਡੇ ਕੋਲ ਬਾਨੇ ਬੜੇ ਹੁੰਦੇ ਸਵਾਣੀਆਂ ਕੋਲ ਮੈਂ ਅੰਨਾ ਮੁਆਈ ਮੇਰਾ ਵਿਰਾਹ ਗਿਆ ਮੇਰਾ ਪਿਓ ਵੇਖ ਲਿਆ ਘਰ ਟੱਪਣ ਲੱਗਿਆ ਡਹਿ ਗਈ ਲੱਤ ਨੂੰ ਪੀੜ ਹੈ ਦੋ ਦੇ ਲੱਤ ਫਾਤ ਕੇ ਬੜੀ ਬੈਠੀ ਰਹੀਆਂ ਇੰਜ ਤੇ ਬਹਾਨਾ ਕੋਈ ਨਾ ਲਾਵੀ ਮੈਂ ਸਾਹਿਬ ਬਹਾਨੇ ਸੁਣੇ ਹੋਏ ਨੀ ਹੁਣ ਤੁਸੀਂ ਸੁਣਾ ਲਓ ਫਿਰ ਮੈਂ ਗੱਲ ਸੁਣਾਵਾਂਗੀ ਸੁਣਾਵਾਂ ਹੁਣ ਤੇਰੇ ਤੋਂ ਪਹਿਲੇ ਗਾਣੇ ਸੁਣਾ ਮੇਰੀ ਮਾਂ ਨਹੀਂ ਤੁਹਾਨੂੰ ਪਤਾ ਇਹਨੂੰ ਮਤਰਾਈ ਹੈ ਉਹਨੇ ਅੱਜ ਘਰ ਚੱਗ ਬਾਲੀ ਹੋਈ ਆਈ ਮੇਰੇ ਵਾਸਤੇ ਕੀ ਆਈ ਮੁੜ ਵੇਲੇ ਡੱਬੀ ਚੱਲ ਗਈ ਹੈ ਸਰ ਹਾਂ ਹੈਲੋ ਉਹਨੂੰ ਟਾਈਮ ਤਾਂ ਲੱਭਣਾ ਚਾਹੀਦਾ ਥੋੜੀ ਜਿਹੀ ਗੱਲ ਦਾ ਜਾਣੇ ਪਤਰੇਰ ਕੋਲ ਜਾਂਦੀ ਹੈ ਫਲਾਣੇ ਬੰਦੇ ਉਹ ਮੇਰਾ ਵਿਰਾਹ ਜਿਹੜਾ ਉਹ ਮਾਂ ਦਾ ਬਣਿਆ ਬੈਠਾ ਤੇ ਆਖ ਦਿੰਦਾ ਆ ਮੈਨੂੰ ਫਲਾਣੇ ਗੱਲ ਕੀਤੀ ਹੈ ਮੇਰੀ ਭੈਣ ਬਾਰੇ ਤੇ ਉਹ ਤੇ ਇਹ ਤੇ ਉੱਥੇ ਜਾ ਕੇ ਮਿਲਦੀ ਹੈ ਬੰਨਿਆਂ ਦੇ ਉੱਤੇ ਬੰਨਦੀ ਹੈ ਫਲਾਣਾ ਕਰਦੀ ਇਹਨੂੰ ਪਰਨਾ ਆਇਓ ਇਹਨੂੰ ਇੰਝ ਕਰੋ ਕਿਹੜੇ ਕੰਜਰ ਦੱਸਿਆ ਬਲੇ ਇਹ ਦੱਸ ਮੈਨੂੰ ਨਹੀਂ ਪਤਾ ਕਿਆ ਦੱਸਿਆ ਕਿਆ ਨਹੀਂ ਦੱਸਿਆ ਜਾਣੇ ਇਹਨੂੰ ਜਲਦੀ ਜਲਦੀ ਪਰਨਾ ਕੇ ਦਿਓ ਸੋ ਮੈਂ ਆਖਿਆ ਮੈਂ ਕੋਈ ਨੀ ਪਰ ਨਹੀਂ ਮਨਾ ਨਹੀਂ ਤੇ ਪਿਓ ਵੀ ਤੇਰੇ ਬਰ ਖਿਲਾਫ ਆ ਕਿਸੇ ਰੋ ਮਾਂ ਦੀ ਗੱਲ ਮਾਂ ਵੀ ਤੇ ਪਿਓ ਵੀ ਸਾਰੇ ਨਹੀਂ ਪਿਓ ਮਾਂ ਦਾ ਸਾਥ ਦਿੰਦਾ ਸੱਕਾ ਹੈ ਨਾ ਤਾਂ ਮਾਂ ਦਾ ਬਣਿਆ ਬੈਠਾ ਰਹਿੰਦਾ ਜਦੋਂ ਵੇਖੋ ਮੋੜੋ ਹੁੰਦਾ ਵੀ ਉਹਦੇ ਨਾਲ ਗੁਜ਼ਾਰਾ ਹੋਇਆ ਉਹ ਸੁਣੋ ਦੀ ਗੱਲ ਕਰਨੀ ਤੇ ਲੇਕਿਨ ਇਹ ਦੱਸ ਵੀ ਤਾਂ ਕੋਈ ਹੁਣ ਹਾਲ ਵੀ ਤਾਂ ਡੁੱਟਣਾ ਚਾਹੀਦਾ ਹਾਲ ਹੀ ਓਏ ਤੂੰ ਜੇ ਸ਼ਾਦੀ ਕਰਨੀ ਹੈ ਤਾਂ ਹਾਂ ਚਕਰ ਨਹੀਂ ਕਰਨੀ ਨਾ ਚਾ ਕਰ ਤੂੰ ਵੀ ਆਖਣਾ ਹੈ ਨਾ ਵੀ ਤੇਰੀ ਲੱਤ ਦਾ ਮਸਲਾ ਤੇ ਵੀ ਮੈਂ ਨਾ ਕਰਾਂ ਚਾ ਗੱਲ ਤੂੰ ਮੈਨੂੰ ਪਹਿਲੇ ਚਾ ਦੱਸ ਗੱਲ ਕਲੀਅਰ ਨਹੀਂ ਮੈਂ ਹੁਣ ਤੱਕ ਤੈਨੂੰ ਆਖਿਆ ਵੀ ਤੈਨੂੰ ਲੱਤ ਦਾ ਮਸਲਾ ਆਈਏ ਤੈਨੂੰ ਯਾਰ ਮੇਰੇ ਘਰ ਦੇ ਤਾਂ ਦੇਣਾ ਉਹ ਘਰ ਦੇ ਤੇਰੇ ਆਂਦੇ ਰਵੇਂ ਨਾ ਉਹ ਘਰ ਦੇ ਤੇਰੇ ਨੂੰ ਮੈਂ ਤਾਂ ਘਰ ਦਾ ਬਣਸਾ ਨਾ ਅਜੇ ਵਕਤ ਦੇ ਹਿਸਾਬ ਨਾਲ ਮੈਂ ਤੇ ਆਂ ਮੈਨੂੰ ਥੋੜੀ ਜਿਹੀ ਇੰਤਜ਼ਾਰ ਹੈ ਆ ਨੌਕਰੀ ਮੇਰੀ ਲੱਗਦੀ ਪਈ ਹੈ ਇਹਨਾਂ ਦੋ ਤਰੋਂ ਦਿਆਂ ਚਾਹੀਨਾ ਪਤਾ ਮੈਨੂੰ ਲੱਗ ਜਾਣਾ ਵੀ ਨੌਕਰੀ ਜਿਹੜੀ ਨਾ ਪੱਕੀ ਹੋ ਗਈ ਕੱਚਿਆਂ 'ਚ ਦੋ ਮਹੀਨੇ ਕੱਢੇ ਨੂੰ ਤਨਖਾਹ ਤਾਂ ਮਿਲਦੀ ਪਈ ਲੇਕਿਨ ਜੇ ਪੱਕਾ ਹੋ ਗਿਆ ਉਹਨਾਂ ਤੈਨੂੰ ਪਤਾ ਜ਼ਾਹਰ ਜਿਹੜੀ ਸਰਕਾਰੀ ਤਨਖਾਹ ਹੈ ਉਹ ਤਾਂ ਬੇਲਦਾਰ ਵੀ ਨਾ ਮੰਦ ਕੀ ਹੈ ਮੈਨੂੰ ਤਾਂ ਇੱਥੋਂ ਡਰ ਲੱਗਦਾ ਟੋੜਾ ਜਿਹਾ ਕਸਮ ਖੁਦਾ ਜੀ ਦੇ ਮੈਂ ਖਲੋਤੀ ਹਾਂ ਕੋਈ ਹੱਡੂ ਬਿਸੁਰੀ ਸਵਾਣੀ ਹੈ ਟੋੜਾ ਕਿ ਹੁਣ ਤੱਕ ਮੈਂ ਨਾ ਲੱਥੋਂ ਤੇਰੇ ਵੱਡੇ ਨਾ ਲੱਥੇ ਤੂੰ ਇੱਥੇ ਖਲੋਰਾ ਮੈਨੂੰ ਇੱਥੇ ਖਲੋ ਨਾਲ ਇੱਥੇ ਆ ਜਾ ਇੱਥੇ ਨਵੀਂ ਕੋਠੀ ਪਈ ਹੋਈ ਹੈ ਤੂੰ ਉੱਥੇ ਆ ਜਾ ਏ ਸੀ ਤੇ ਮੈਂ ਇੱਥੇ ਧੁੱਪ ਤੇ ਠੀਕ ਆ ਇੱਥੇ ਕਾਈ ਬੁਲਾ ਮੈਂ ਜਿਵੇਂ ਕਾਈ ਮੈਂ ਤੇਰੇ ਬਰਾਬਰ ਹੋਇਆ ਖੜਤਾ ਮਿਹਰਬਾਨੀ ਹਾਂ ਮਿਹਰਬਾਨੀ ਪਤਾ ਨਹੀਂ ਕਦੋਂ ਮਿਹਰਬਾਨੀ ਹੋਣੀ ਹਲਾ ਉਹ ਮੈਂ ਤੈਨੂੰ ਦੱਸਦਾ ਪਿਆ ਤਨਖਾਹ ਦੀ ਗੱਲ ਪਿਆ ਕਰਦਾ ਤਨਖਾਹ ਤਾਂ ਚਲੋ ਡੀਂਦੀ ਪਈ ਹੈ ਲੇਕਿਨ ਪੱਕਾ ਅਗਲੇ ਮਹੀਨੇ ਪੱਕਾ ਹੋ ਜਾਣਾ ਤਾਂ ਜਿਹੜੀ ਸਰਕਾਰੀ ਹੁੰਦੀ ਉਹ ਬੇਲਦਾਰ ਵੀ ਨਹੀਂ ਮਾਨਦਾ ਹੁੰਦਾ ਜ਼ਾਹਰ ਰਿਟਾਇਰਮੈਂਟ ਹੀ ਤਾਂ ਦਿੰਦੀ ਹੈ ਨਾ ਪਤਾ ਕੀ ਹੈ ਤੇਰੀ ਸਹੀ ਗੱਲ ਹੈ ਵੀ ਤੂੰ ਨੌਕਰੀ ਅਜੇ ਕਰਨੀ ਹੈ ਮੁੜ ਸ਼ਾਦੀ ਕਰਨੀ ਇੰਝ ਗੱਲ ਹੈ ਘਰ ਦੇ ਮੇਰੇ ਨੂੰ ਜੀਣ ਦਿੰਦੇ ਵੀ ਅੰਜ ਵੀ ਰੋਟੀ ਦੀ ਬੁਰਕੀ ਵੀ ਦਿੰਦੇ ਨਾ ਤੇ ਸਿਰ 'ਚ ਜੁੱਤੀ ਹੁੰਦੀ ਹੈ ਵਿਰਾ ਮੇਰੀ ਮਾਂ
फिर मेरे प्यो आ जावन ना तो रोक चावी खाई मेरी माँ ये काम नहीं कर दी ये अंज नहीं कर दी जितना भी करा ना मेरी माँ मोड़ भी तेन पता मतरई मतरई रहा नहीं सो सके तो मेरी पहले ही मार गई अल्लाह जाने मार गई सो की किया ने मैन तो कोई नहीं पता मैं तो छोटी जी हाँ मूँ मैं रोटी खुवाई बाह के मंजिया ते काम नहीं कर दी इंज कर दी मेरा प्यो मेरे उत्ते चढ़ाई की रखता ये होंगे नसीब की बात होंगी तेरे नसीबा च ही ना भाई तेरे तेरे प्यार नसीब हो गया ये तू अपने मतलब कि वेख्या माँ नू माँ जी होंगी ने सकी वो तो दी पोत्र का कोई ऐब भी हो लुकाई वधी होंगी है तो वह इंज ले वधी होंगी है जिमें कुकड़ बाला नहीं इस वधी होंगी वो हर दुख तो बचाई रही रखती है तो कोई मसला भी बने तो मुड़ भी माँ आँदी वे माँ मरी वे माँ मरी उस जदों ही माँ पड़ूता या कद जो ठंडा सह क्या ना मुड़ भी भैड़े अपने तो ही शुरू हुई है तो मुड़ हूँ ये तेरे जिंदगी तेरे नसीबा तेरे लिख लिखे जी ये आन दुख इन दुखन जारो ये तेरे नसीब भी बन गए तो दूई गल रही तेरी मेरी जो जिंदगी निभन लग पानी है मेरा मैं दिल का माड़ा नहीं बे तेन मैं आखा बे तू ऐ नहीं किया तो मैं इं तेन घर छड़ना है तो अज नाश्ता नहीं टाइम ना बनाया तो मैं करे सना मैं जो तो खुदा तरसी करनी वैसे भी तेरे नाल प्यार है मैं वेंदा प्या मैं तेरे नाल शादी करनी एक सबाब वाली गल आनी है मैं तो उस वजह तो तेन ज़्यादा अपने नसीब बना रहा मैं पता है प्रेमी तू तो मेरा साथ लाजमी देगा तू मैं मुहब्बत की है माँ प्यो है बिरा है वह नहीं भी देंदा ने नहीं साथ देंदे मेरा वो प्यार मुहब्बत नहीं करते मैनू तेरे को तो मिलता पाया ना मैं क्यों तेरे को आ जानी इतने तेरा बिरा जरा ना वेला बितौड़े ते चौबी घंटे ते इतने तो माया ना जलजला बन के वादा ध्यान दया मेरी सक्की होंगी ना सक्की तेरे मैं टोटे करके दरिया च रोड़ दे नहीं आई ये मतरई इनू तो असि हाथ जोड़ के मगरू लाना चाहते हैं जल्दी जल्दी मगरू लाते तो चार छिल्ला ला के भी राजी उन्होंने आख मेरा फर्ज अदा कर तो है चलो मेरे ढेर बिलादरी ना छा चार घर सद के ते करके मेरा दे छो मैं आख्या मैं ये नहीं की मैं ये उन्होंने सामने की अभी मैं जो कोई नहीं पर नहीं मना तू तो मेरे बिरा हूँ खोल छी है गल जिस गल तू मैं डरती हाँ मूँ उन्हें जाके दसिया आबे नू भी ये प्रेमी नू मिलदी है बनिया ते कदी बाजार च गप्पा भी मार दी कदी कुछ ओ चंगा लैनू ये दस मैं उन्होंने अपना खून हाँ रिश्तेदार हाँ गैर तो हाँ कोई ना हूँ कोई होर घर आंदा जाऊँगा ना वो बर्दाश्त हो जाना इन्हें सिर्फ बिलादरी नहीं बर्दाश्त होती हूँ मैं बोला तो मैं बैठा मैं हूँ उद्दे वग जावा ना तू उन्होंने अग लग जानी मोर हूं दस असा बन तो मिलना और कि मिलना तू अबे कॉल करना अबे आग तू चार बंद सद के निकाह करके मैं चाह दे मैं कई शह की लड़ का नहीं तेरे को मैं भी कई शह नहीं लैनी ना मैं सोना लैना चाहनी ना मैं पैसा चाहिए मैनू ना कोठियां कारा चाहिए ठीक है ना गल पता की है सिर्फ एक तेरी मुहब्बत मिल जाए मैनू वो बड़ी है वो थोड़ी मिल सी तो मैं गल कर स ना अबे लो मेरी कोई नहीं सुननी जिथे उन्होंने पोत रहे उ मैं तो नहीं ना अबा तेरी सुन सी मैं अबे ने मैनू आखिया भी मैं कहता पे मैं गल करे सा प्रेमी नाल मैं ना बे हूं तू भी जा मेरा भी फोन पे आंदा तेरे नाल मैं तो वग जाना मेरे ना उन्हें गल ही कोई नहीं करनी ना ही ना दी जरूरत है मेरे ना को गल कर मैनू जंगल चू काट मेरे को इन्हों दी सही जा ठीक है ना जे तू भी करना चाहे तो डायरेक्ट अब्बू मेरे को आया प्यो को आके कह भी मैनू चाहिए दो बंदे मैं चाहना भाई चाहना बई तेनू मैं धक्के तो सोए ना देवा मेरी हो गई ना पक्की ड्यूटी मोड़ वारे न्यारे मोड़ कोई मसला नहीं अड़ांद यही होर मैं तू सौ ले ला कोई अड़ांद नहीं मैं ना मैं चंगा घर बना दे सा इंसान सलाह करे ना मैं सलाह करे ना किसी दुख च ना रखा
ना तेरी जिंदगी टोटे वे घर भी दुख ही नहीं मेरे को भी आ जावे तू दुख ही वेखने पौनी क्या फायदा बंदे कुडनी बनाइंदे नो भई हाथ ना सड़े जे कुडनी बना के भी हाथ सड़ने तो क्या फायदा। चलो जी मैं थोड़ी सलाह मुड़ अब्बू नु कदू टकर सो आके और मैं किवें ना मैं आप ना टकरे तो कोई बंदा टकरे ना जे बंदा ना टकराया तो मुड़ मैं आप ही टक्कर ले साए मुड़ उन सीना तान के आप ही मत्थे लगना पौना इन गाल नहीं बैठनी। हाँ तो यही गाल मावी कर दी पईया ना थानू। चलो ठीक है मावी जानी मोड़ अम्मा ने मैं अगे बहाना ला के आई हाँ भी मैं इधर जाती पई हाँ बहार गाह थोड़ा जा जा तेरी मां ने भी कोई ना डकना शुरू आ जाना मलंगी दी सेहत ही है इतनी सेहत है तू ओ ओंदे ना कितना मुकाबला कर ले सी सवाणी सवाणी होंदी इत्थे साईं इत्थे ओ शोदा ओ अगे रन मुरीद है ना उस तू कोई होंदा ते ना जिंदगी गुजार चढ़नी ओदी सिर लित्तुर ने निकलना अला जा मैनू लगदा भी ओ जेड़ा ना यार कौन बंदा है गौर नाल वेंदा पिया जा ख्याल नाल पर द्रग मार तू आई दे दराक मार मैनू टपा गा हाँ ओ ओ कुछ भी नहीं होता है शुक्र है भाग गई है ये तो हूँ तेरे आए बिरात तेरा प्यो खड़ोता तो गल बन सी तेरे प्यो दे मत्थे लगना पौना ता है काम होना आज ही मत्थे लगना ये भी जड़ा ना टांगा मटोरना ये टांगा इतने खड़ोता बैड़ा लगता पे ठीक है। अस्सलाम वालेकुम जी बुजुर्गों की हाल है की बने डर गए हो शहजादा थोड़े गवाडे पुत्र की हाल है शुक्र है अल्लाह दा तुसे सुनाओ लकड़े हो दरंगे च पयो खैर आ हमें मंजी बदल लेनी आ बड़िया पुत्र लम्मा पा रहा मंजी नु उनु वैना तू सुना मेरी आलिया दी दा की हाल है। शुक्र अल्लाह दा जी करा मैं नोकिया भी सही वदा नोकिया भी तोडा सही वदा है शैतान शैतान नी शैतान दी टूटी मेरा पुत्रो ए मोड़ा है ना नोकिया बाल होया तो मो लूड प्यार ते मो शैतान की तोवणी होई लूड प्यार में जा भी छड़ दई साडा तो चलो बाल है मत वेदा पे आए वेख वेख के ते तबार उठी गई लूड प्यार तू किस नाल ना करो ए गल तेरी सच्ची हां लूड प्यार किस नाल अगले सिर ते चढ़ जांदे ਉਹਨੂੰ ਥੋੜਾ ਜਿਹਾ ਨਾ ਆਪਣੀ ਜਾਤ ਰੱਖੋ ਚੜਦੇ ਵੀ ਵੇਖਣ ਸਿਰ ਤੇ ਜੀ ਹਾਂ ਬਿਲਕੁਲ ਬਿਲਕੁਲ ਗੱਲ ਏ ਵੇ ਤੋੜੋ ਨਾ ਚੜਿਆ ਅਸਾਂ ਕਹਿ ਜੇ ਦਾ ਭਰਿਆ ਇਹਦਾ ਨਾ ਭਰਿਆ ਉਹਦਾ ਕਿਹਦੇ ਤੋੜ ਚੜਿਆ ਕੋਈ ਨਾ ਉਹ ਕੋਈ ਨਹੀਂ ਚੜਨਾ ਪ੍ਰੇਮੀ ਕੀ ਲੱਗਦਾ ਨੇ ਆਪਣਾ ਸੁਣਿਆ ਕੋਈ ਖੂਨੀ ਰਿਸ਼ਤਾ ਹੈ ਬਿਰਾ ਦਾ ਪੁੱਤਰ ਮਰ ਗਿਆ ਇਸ ਉਹਦਾ ਬਿਰਾ ਮੇਰਾ ਉਹਦਾ ਪੋਤਰੇ ਤੇ ਮੋੜ ਵੇਖੇ ਨਾ ਬਾਕੀ ਤੋਬਾ ਅਸਤਗਫਾਰ ਯਾ ਅੱਲਾ ਮਾਫ ਕਰੀ ਕੀ ਬਣਿਆ ਕੁਝ ਨਹੀਂ ਆਪਣਾ ਅੱਗੇ ਸੁਣੀਂਦਾ ਆਪਣਾ ਮਾਰੇ ਛਾਂ ਤੇ ਹਾਂ ਪਰਾਇਆ ਮਾਰੇ ਦੋ ਹੁਣ ਤਾਂ ਆਪਣਾ ਮਾਰ ਕੇ ਤੇ ਛਾਂ ਲੈਣੀ ਦਰੀਕ ਕੇ ਦੋਪ ਤੇ ਕੀ ਮੇਰਾ ਪੁੱਤਰ ਗੱਲ ਕਿਵੇਂ ਬਲਾਵੇਂ ਦੀ ਤਾਂ ਕਰੇ ਬਲਾਵੇਂ ਦੀ ਨਹੀਂ ਕਰੇਂਦਾ ਪਰ ਇਹ ਗੱਲ ਕਰਵਾਂ ਬਈ ਉਹ ਜਿਹੜੀ ਤੁਹਾਡੀ ਛੂਹਰ ਨਹੀਂ ਹਾਂ ਮੇਰੀ ਦੀ ਹਾਂ ਉਹਨਾਂ ਦਾ ਕਿਦੀ ਆਪਾਂ ਮੂੰਹ ਬੋਲੀ ਕੋ ਮੰਗਣੀ ਮੂੰਹਣੀ ਆਖੀਆ ਉਸੇ ਨੂੰ ਦਿੱਤੀ ਹੋਈ ਹੈ ਤੇ ਉਸ ਨੂੰ ਦੇਵਣੀ ਹੈ ਵਾਕੇ ਹਾਂ ਮੇਰਾ ਪੁੱਤਰ ਓਏ ਪਿਆਦਾ ਛੇੜ ਵਧੀ ਤਾਂ ਨਹੀਂ ਕਰਨੀ ਤਾਂ ਨਹੀਂ ਚਾਹੀਦੀ ਉਹ ਪਿਆਦਾ ਬਈ ਮੈਂ ਤਾਂ ਚੁੱਕਾ ਪਟਾਣਾ ਚਾਹੁੰਦਾ ਪ੍ਰੇਮੀ ਹਾਂ ਉਹ ਮੇਰੇ ਮਗਰ ਪਈ ਹੋਈ ਹੈ ਨਾ ਧੋ ਕੇ ਅੱਛਾ ਨਾਲੇ ਉਹ ਲੰਗੜੀ ਹੈ ਤੇ ਨਾ ਮੈਂ ਆਖਿਆ ਜ਼ਬਾਨ ਸੰਭਾਲ ਕੇ ਗੱਲ ਕਰ ਸਾਡੀ ਗਵਾੜ ਗਵਾੜ ਮੱਥਾ ਦੀ ਬਹਿਣ ਸਾਡੀ ਤੂੰ ਕਿਵੇਂ ਗੱਲ ਪਿਆ ਕਰੇ ਨਾ ਉਸ ਆਖਿਆ ਬੜਿਆ ਮੇਰਾ ਖੂਨ ਮੈਂ ਡੇਡੀ ਕਾਵੜ ਨਹੀਂ ਲੱਗੀ ਤੈਨੂੰ ਕਿਉਂ ਲੱਗੀ ਬਈ ਲੰਗੜੀ ਜਾਈਏ ਨਾਲ ਟੁਰਦੀ ਸ਼ਰਮ ਆਉਂਦਾ ਮੈਨੂੰ ਮੈਂ ਉਹਨੂੰ ਕੀ ਕਰਨਾ ਮੈਂ ਤੁਹਾਨੂੰ ਸਹਿ ਸਮਝਿਆ ਲੇਕਿਨ ਉਹ ਇਸ ਗੱਲ 'ਤੇ ਹੀ ਨਾ ਆਇਆ ਅਤੇ ਤੁਸੀਂ ਚਾਚਾ ਕਿਹੜੀ ਪੀਤੀ ਉਹਨੂੰ ਲਾਈ ਵਧੇ ਹੋ ਵੀ ਜਿਹੜਾ ਬੰਦਾ ਹੈ ਇਹੋ ਜਿਹਾ ਵਿਦਾਨ ਤਾਂ ਮੂੰਹ ਪੱਟ ਧੀ ਦੇ ਕੇ ਗੁਲ ਕਰਾਉਣੀ ਹੈ ਤੁਸਾਂ ਇਹ ਤੇਰੀ ਗੱਲ ਸੱਚੀ ਹੈ ਕਿ ਆਲੀਆ ਧੀ ਨਾਲ ਅੱਜ ਮੈਂ ਗੱਲ ਕਰਨੀ ਹੈ ਉਹ ਆਉਂਦੀ ਆਈ ਦੇ ਦੇ ਉਹ ਨਹੀਂ ਉਹਦੇ ਨਾਲ ਕੀ ਕਰਨੀ ਹੈ ਸਵਾਣੀਆਂ ਦਾ ਸਵਾਣੀ ਵਾਲਾ ਲੇਖਾ ਅਖੇ ਉਹਦੇ ਨਾਲ ਮੈਂ ਗੱਲ ਅਸੀਂ ਮਰਾ ਦਾਂ ਤੇਰੇ ਮੂੰਹ 'ਤੇ ਮੁੱਛ ਤੇ ਮੇਰੇ ਦੇ ਤੂੰ ਜੀ ਉਹਨੂੰ ਇਹ ਗੱਲ ਕਰੇ ਤੁਸੀਂ ਭਲਾ ਕੀ ਆਖਣਾ ਲੈ ਕੱਲ੍ਹ ਤਾਂ ਹੀ ਉਹ ਨਾਲ ਟਰਾਈ ਵਰਤਿਆ ਅਤੇ ਅੱਜ ਉਹ ਇਨਕਾਰ ਪਿਆ ਕਰਦਾ ਅਸਾਂ ਡਿੰਗੀ ਦੇਣੀ ਹੈ ਫਾਇਦਾ ਬਿਜ਼ਤੀ ਕਿਹਦੀ ਮੇਰੀ ਵੀ ਤੁਹਾਡੀ ਬਿਜ਼ਤੀ ਆਖਿਰ ਕੱਲ੍ਹ ਨੂੰ ਮੁੰਬਈ ਸ਼ਹਿਰ ਇੱਥੇ ਟੁਰਨਾ ਵੀ ਹੈ ਤਾਂ ਮੱਲੇ ਵੇ ਪੱਗ ਕੱਢ ਕੇ ਬਿਲਕੁਲ ਉਹ ਤੂਰੇ ਨੂੰ ਕਿਉਂ ਲੀਕ ਲਵਾਓ
इंजे गल है मेरा पुत्र इंजे गल है मैंने मैं करें ना ओद गल मैं इस तू पहले तो नहीं की कर मैं नहीं सकता मूँह से असं मियाँ नहीं तेन देते तू कि कर लाई सें तू इन साड़ी इज्जत नीलाम करे जरा वेखे उस आख्या बैठे नहीं वेखना क्या वेखना होर तबीयत से अल्लाह का शुक्र बुरा लगा चाचा होर गल कही ਭਲਾ ਵੀ ਮੇਰਾ ਪੁੱਤਰ ਚੰਗੇ ਆਖਿਰ ਮੇਰੇ ਅੱਬੇ ਨਾਲ ਚਾਰ ਦਿਨ ਤੁਹਾਡੇ ਗੁਜ਼ਰੇ ਬਿਲਕੁਲ ਬੜੇ ਗੁਜ਼ਰੇ ਤੁਹਾਡੇ ਹੱਥਾਂ 'ਚ ਮੈਂ ਖੇਡਿਆ ਨਿੱਕਾ ਜਿਹਾ ਮੈਂ ਤੁਸੀਂ ਮੈਂ ਮੇਲੇ 'ਤੇ ਵੀ ਲੈ ਜਾਂਦੇ ਬਿਲਕੁਲ ਬਿਲਕੁਲ ਠੀਕ ਜਾਤੀ ਕਰਿੰਦਾ ਜਲੇਬੀ ਨਾਲ ਲੈ ਜਾਂਦੇ ਮੇਰਾ ਪੁੱਤਰ ਮੜੋ ਅਸਲ ਜਲੇਬੀਆਂ ਵੀ ਮਿੱਟੀ ਦੀ ਸਾਰੀ ਬੁਰਲੀ ਹੁੰਦੀਆਂ ਮੁੜ ਤਿੰਨ ਬੰਦਾ ਕੀ ਦੇਵੇ ਆ ਉਹ ਕਿਹੜਾ ਚਾਚਾ ਚਰਨੇ 'ਤੇ ਬਣਾਈ ਹੁੰਦੀਆਂ ਚੰਗਾ ਵਾਲਾ ਨਾ ਟੇਬਲ ਰੱਖੇ ਹੋਇਆ ਨਹੀਂ ਮੈਂ ਜਾਣਾ ਮੈਂ ਤੇ ਨਾਲ ਗੱਲ ਕਰਨਾ ਤੀ ਨਾ ਕਿਉਂ ਕਰੂੰ ਉਹ ਕਮਲਿਆ ਮੈਂ ਬਲਾਵੇਂ ਨਾਲ ਗੱਲ ਕਰੇ ਸਾ ਬਜ਼ੁਰਗ ਬੰਦਾ ਸਮਝ ਆਈ ਉਹ ਮੈਂ ਸਾਵੀਂ ਸਿੱਧੀ ਗੱਲ ਨਾ ਕਰੇ ਸਾ ਠੀਕ ਹਾਂ ਠੀਕ ਹੋ ਠੀਕ ਹੈ ਜੀ ਬਲਾਵੇਂ ਨਾਲ ਗੱਲ ਕਰੇ ਸਾ ਓਕੇ ਹੋ ਗਏ ਕਮਲਾ ਮੈਂ ਬੇਗੈਰਤ ਆ ਮੈਂ ਨਹੀਂ ਨਹੀਂ ਇਸ ਪਰੇਮੀ ਮੈਨੂੰ ਬੇਗੈਰਤ ਕਰ ਚਲੋ ਬੇਗੈਰਤ ਕੁੱਤਾ ਪਰੇਮੀ ਜਿਹੜੀ ਤੂੰ ਮੇਰੇ ਨਾਲ ਕੀਤੀ ਹੋਇਆ ਨਾ ਬਿਸਮਿਲਲਾ ਕਰਾਂ ਜਨਾਬ ਬੋ ਜੀ ਖੈਰ ਏ ਟਰੱਕ ਲੱਗਿਆ ਮੇਰੇ ਚਾਹ ਜੀ ਉਹ ਯਾਰ ਉਹ ਖਾਣ ਸੁਣੇ ਹੋਏ ਕਿਹੜਾ ਜਿੱਥੋਂ ਦੀਆਂ ਉਸ ਆਖਿਆ ਬੇੜੀਆਂ ਉਦਾਂ ਹੀ ਨਹੀਂ ਜਿੱਥੇ ਗਈਆਂ ਬੇੜੀਆਂ ਮਲਾ ਆਵੇ ਉਦਾਂ ਨਹੀਂ ਇੱਕ ਹੋਰ ਵੀ ਆ ਹਾਂ ਜਿੱਥੋਂ ਦੀ ਖੋਤੀ ਉਥੇ ਹੀ ਆ ਖਲੋਤੀ ਹਾਂ ਉਹ ਵਾਲਾ ਇੱਥੇ ਬਹੁਤ ਤਰ੍ਹਾਂ ਨਾਲ ਗੱਲ ਕਰਨੀ ਗੱਲ ਇਹ ਵੇ ਆ ਪ੍ਰੇਮੀ ਨਹੀਂ ਆਪਣਾ ਹਾਂ ਤੈਨੂੰ ਪਤਾ ਹੈ ਅਗਲੀ ਵਾਰੀ ਸਾਡੇ ਨਾਲ ਬਦਤਮੀਜ਼ੀ ਕੀਤੀ ਆ ਹਾਂ ਕੀਤੀ ਮਲੰਗੀ ਕੇ ਸਾਹ ਕਰਦਾ ਵਾ ਸਾਹ ਕੇ ਦਾ ਨਹੀਂ ਹੋਣ ਦੇ ਪ੍ਰੇਮੀ ਦਾ बंदे सही कला तो मगे रखी कर गया ਪ੍ਰੇਮੀ ਜਿਹੜਾ ਤੂੰ ਮੇਰੇ ਨਾਲ ਕੀਤਾ ਨਾ ਉਹ ਹੁਣ ਮੈਂ ਤੇਰੇ ਨਾਲ ਕਰੇ ਸਾਂ ਆਪ ਨਹੀਂ ਅਸੀਂ ਤਾਂ ਦੁਸ਼ਮਣ ਨੂੰ ਵੀ ਪਾਕੀਜ਼ਾ ਸਜ਼ਾ ਦਿੰਦੇ ਹਾਂ ਹੱਥਾਂ ਨਾਲ ਕੋਈ ਨਹੀਂ ਸਿਆਂਦੇ ਬਸ ਨਜ਼ਰਾਂ ਨਾਲ ਢਾ ਲੈਂਦੇ ਹਾਂ ਚਲੀਏ ਉਹਨਾਂ ਵਿੱਚ ਚਾਚਾ ਡਾਂਗ ਲੈ ਕੇ ਮੇਰੇ ਉੱਤੇ ਹੋਵੇ ਇਹ ਸ਼ੁਕਰ ਹੈ ਅੰਮਾ ਬਾਹਰ ਹੀ ਕਿਤੇ ਗਈ ਹੋਈ ਅਤੇ ਮੈਂ ਟਾਈਮ ਨਾਲ ਆ ਗਈ ਨੇ ਅਤੇ ਅੰਮਾ ਹੁਣ ਹੀ ਕੜਕਾਰ ਤਾਂ ਛੱਡਣ ਆਈ ਅੱਬਾ ਵੀ ਪਤਾ ਨਹੀਂ ਕਿਤੇ ਗਿਆ ਹੋਇਆ ਅਬ ਪੁੱਤਰ ਕੀ ਹਾਲ ਹੈ ਅੱਬਾ ਠੀਕ ਅੱਲਾ ਦਾ ਸ਼ੁਕਰ ਅੱਬਾ ਕਿਤੇ ਗਿਆ ਹੋਇਆ ਦੰਮੀ ਦਾ ਪੁੱਤਰ ਇਹਦੇ ਕੰਮ ਗਿਆ ਮੂੰਹ ਇੱਕੋ ਤੇ ਤੇਰੇ ਨਾਲ ਬਾਲ ਗੱਲ ਹੈ ਮਾਂ ਕਿਤੇ ਪਤਾ ਨਹੀਂ ਅੰਮਾ ਤਾਂ ਕੋਈ ਨਹੀਂ ਮੈਨੂੰ ਠੀਕ ਹੈ ਉਹ ਬਾਹਰ ਹੈ ਤਾਂ ਠੀਕ ਹੈ ਮੈਂ ਤੇਰੇ ਨਾਲ ਕਰ ਲਈ ਇਹ ਗੱਲ ਜੀ ਅਬੂ ਮੇਰਾ ਪੁੱਤਰੋ ਮੈਂ ਤੇਰੇ ਨਾਲ ਤੇਰੀ ਕੀਤੀ ਹੋਈ ਹੈ ਪ੍ਰੇਮੀ ਨਾਲ ਮੰਗਣੀ ਜੀ ਅਬੂ ਤੇ ਮੈਂ ਸੁਣਿਆ ਤੂੰ ਕਿਤੇ ਟਕਰੀ ਹੈ ਜੀ ਅਬੂ ਮੈਂ ਟਕਰੀ ਹਾਂ ਮੂੰਹ ਨੂੰ ਟਕਰ ਉਸ ਆਖਿਆ ਠੀਕ ਹੈ ਮੈਂ ਤੇਰੇ ਪਿਓ ਨੂੰ ਟਕਰ ਸਾਕ ਆਪੀ ਕੱਲਾ ਤੂੰ ਕਰਨਾ ਮੇਰਾ ਪੁੱਤਰ ਮੈਂ ਵੀ ਪ੍ਰੇਮੀ ਨੂੰ ਟਕਰਨਾ ਜੀ ਹਾਂ ਲੇਕਿਨ ਤੈਨ ਟਕਰੇ ਟੁਕਰੇ ਨਾ ਜੀ ਹਾਂ ਤੇਰਾ ਪਿਤਰੇ ਤੈਨ ਗਾਲ ਖਾਈ ਨਹੀਂ ਜੀ ਅਬੂ ਜੀ ਜਿਹਦੇ ਮੰਗਣੀ ਹੋ ਜਾਵੇ ਨਾ ਮੇਰਾ ਪੁੱਤਰ ਉਹ ਮੈਂ ਵੀ ਇਹ ਖੁਸ਼ੀ ਹਾਂ ਵੀ ਮੇਰੀ ਧੀ ਦਾ ਘਰ ਚੰਗਾ ਬਣਦਾ ਪਿਆ ਜੀ ਹਾਂ ਤੂੰ ਮੇਰਾ ਪੁੱਤਰ ਜੇ ਤੈਨ ਟਕਰੇ ਨਾ ਜੇ ਮੈਂ ਟਕਰ ਗਿਆ ਤਾਂ ਮੈਂ ਗੱਲ ਕਰ ਲਈ ਸਾਂ ਜੀ ਅਬੂ ਜੇ ਤੈਨ ਟਕਰੇ ਤੂੰ ਮੇਰਾ ਪੁੱਤਰ ਹੀ ਇਹ ਗੱਲ ਕਰਨੀ ਹੈ ਵੀ ਪ੍ਰੇਮੀ ਗੱਲ ਸੁਣ ਅੱਬੇ ਕੋਲ ਜਾ ਉਹਦੇ ਨਾਲ ਕੁਝ ਦੇ ਕਰ ਕਿਹੜੇ ਦੇ ਆਵਣਾ ਆ ਸਾ ਜੀ ਹਾਂ ਉਹ ਮੇਰੇ ਨਾਲ ਦੇ ਰੱਖੇ ਆ ਕੇ ਜੇ ਮੈਂ ਟਕਰ ਗਿਆ ਤਾਂ ਮੈਂ ਵੀ ਆਖ ਸਾਂ ਜੀ ਤੇ ਤੂੰ ਉਹਨਾਂ ਆਖ ਛੋੜੀ ਮੇਰਾ ਪੁੱਤ ਤੈਨੂੰ ਡਰ ਕੋਈ ਨਹੀਂ ਤੇਰਾ ਸੱਕਾ ਪਿਤਰੇ ਰੇ ਅਬੂ ਜੀ ਮੈਂ ਉਹਨੂੰ ਆਖਿਆ ਇਹੀ ਗੱਲ ਉਹ ਕਹਿੰਦੇ ਠੀਕ ਹੈ ਮੈਂ ਅੱਬੂ ਕੱਲ ਆਵਾ ਹੀ ਸਾਂ
आके गल कर ली सा। मैं चलो ठीक है ते लेकिन अबू जी तुसा आप ही आखे हो जिथे तेरा दिल कर ना छोड़े सा जिथे हुण तेरा दिल तेरा इधर दिल कर पिया तू मेरा पोत्र तू खुद मुख्तियार है तू कर सकनी है तू मैंने आख सकनी है अब्बा मैं इधर शादी करनी है तो वाल गल है भाई तू पहले ही तू उदाई तेरा दिल है मैं खुश हाँ इस गल से मैं बड़ा खुश हाँ मोयो प्यो दा पोत्र अगर मेरा पोत्र मुबशर है नहीं हाँ वो भी मेरा पोत्र मैं और कदी नहीं जाता भाई मेरा पतरिया अबू ये तो तुसी गाल सच्ची कर दे पाए हो तुसी पुत्तर ही समझी हो या ते लेकिन अबू जी पैड़ कोई भी नहीं सा कीता है सिर्फ बह के मौत ना गाल बात कर मेरा दिया। पुत्र मैं तेरे को गाल पे करे ना तू मेरा बच्चा तू चुप करके मैं नहीं उधर टकरना उधर दे गिनने आ दे गिन के तो मेरा पुत्र मैं तेरी शादी करूंगा ठीक है अबू जी मतरे मां लेकिन मेरा पुत्र तुसी ही किचुआ है जेड़ी मर गई है मेरा पुत्र अबू जी तो मेनू पता है ना भाई मुबशर कमला हूं मैं दस्यो है कोई नहीं अब मैं गाल थानु करा तुसी जदों निकल जांदे हो ना अम्मा बहुत जलील करती अम्मा कहंदी ला मैं थोड़ी कोई नुकरानी है मेरी औलाद तुसी केड़ा हो फिर अबू थानु पता मेरा भी दिल भरिंदा इस गल्ला तो चुप कर तेरी शादी हो जैसे ना मेरा पुत्र जी अब्बू ए मोड़ी तेरी मां है निक्की जी है उस दिन सांभिया पा लिया देख कर ही लेना तो मेरा पुत्र मां की गल महसूस नहीं करिंदी तो चुप करके ए टाइम कढ़िए टाइम कट गया जे तेरी शादी हो तो अपने घर वाली हो जैसे मेरा पुत्र तो मुड़ ये होंगे नीयत दसौदे जो किसी की नीयत चंगी है तो उदू ना कोई आंदा जाता रहा सी जो नीयत खराब है तो कोई मुड्डू ना समझ आए तू अपने घर सोनी लग सी असी अपने घर मेरी तो तू दी है मैं तो मरदे दम तक तेंदे बना है मेरा घर तो तेरे हाजिर है ना ਜਿਹੜੀ ਸ਼ਾ ਤੇਰੀ ਮਰਜ਼ੀ ਆ ਕੇ ਚਾਲ ਮੇਰੇ ਨਹੀਂ ਮੇਰਾ ਪਿਓ ਮੋੜ ਮੇਰੀ ਮਾਂ ਸੀ ਵੀ ਦੀ ਨੂੰ ਦੇਂਦਾ ਵਾਦਾ ਅੰਜ ਤੇ ਉਹ ਨਹੀਂ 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 ਤੂੰ ਕਮ ਨਹੀਂ ਮੈਨੂੰ ਮੇਰਾ ਪਿਓ ਤੇਰਾ ਸਿਰਫ ਪਿਆਰ ਚਾਹੀਦਾ ਆ ਮੈਂ ਕਾਇਸ਼ਿਆ ਨਹੀਂ ਤੇ ਤੂੰ ਲੈਂਦੀ ਮੇਰਾ ਪੁੱਤ ਠੀਕ ਹੈ ਨਾ ਉਹ ਮੈਨੂੰ ਪਤਾ ਹੈ ਤੂੰ ਮੇਰੀ ਧੀ ਹੈ ਮੈਂ ਤੈਨੂੰ ਸਮਾਨ ਨਹੀਂ ਦੇਵਣਾ ਜਿਹੜੀ ਜਿਹੜੀ ਸ਼ਾ ਆਖਿਆ ਮੈਂ ਤੈਨੂੰ ਉਹ ਦੇਸਾ ਮੈਂ ਡਾ ਚਗਲ ਨਹੀਂ ਸਮਝ ਆਈ ਤੇ ਧੀਆਂ ਹੁੰਦਾ ਧਨ ਪਰ ਆਇਆ ਜੋ ਮੈਂ ਅੱਜ ਤੇਰੇ ਨਾਲ ਕਰੇ ਸਾਂ ਤੇ ਮੇਰੇ ਨਾਲ ਅੱਲਾ ਤੇ ਅੱਲਾ ਦਾ ਰਸੂਲ ਹੀ ਨਾਰਾਜ਼ ਹੋ ਜੀ ਹਾਂ ਤੇ ਮੇਰਾ ਪੁੱਤ ਤੂੰ ਹੁਣ ਇੰਜ ਕਰ ਤੂੰ ਘਰ ਦਾ ਕਰ ਲੈ ਮਣ ਮਾਂ ਬੋਲ ਪੰਦੀ ਘਰ ਦਾ ਚਲੋ ਬੋ ਮੈਂ ਕਰ ਲੈਣੀ ਆ ਆਪ ਮੈਂ ਪ੍ਰੇਮੀ ਆਵਣਾ ਬਾਈ ਥਾਈ ਮੋੜ ਇੰਤਜ਼ਾਰ ਕਰ ਰਹੇ ਆ ਬਹਿ ਜਾਉਂ ਕਿਤੇ ਜਾਉਂ ਜੇ ਆ ਗਿਆ ਤੇ ਮੈਂ ਮੋੜ ਬਾਹਰ ਸਾਦਲੇ ਮੈਂ ਲਵਾਰ ਕੋ ਬਾਹਰ ਕੋਲ ਬੈਠਾ ਤੇ ਜੇ ਆ ਜਾਵੇ ਤਾਂ ਚਲੋ ਮੈਂ ਸਿੱਧੀ ਸਾਦੀ ਆ ਚਲੋ ਠੀਕ ਠੀਕ ਹੈ ਮੇਰਾ ਪੁੱਤ ਠੀਕ ਇਹ ਸ਼ੁਕਰ ਹੈ ਸੋਨਾ ਰੱਬ ਮੇਰਾ ਬੂ ਮੰਨ ਗਿਆ प्रेमी हूँ अबू नू आके मिल लवाना तो मुड़ कोई मैनू दिल नू हौसला होना है चलो वेखी जासी तू मिल तो जाने ना दूंगा मैं टूटा जो कभी ता अस्सलाम वालेकुम ओ वालेकुम सलाम ओ मसेर के हाल है मसेर तो ठीक है ते के बड़े मुसलमान होने बिरा बिरा ते वाड़ गवाड़ वाले मसेर पे तेरे दिन हो ना के सर तू आज इस क्या रे सिर दीती है रे इडाऊ तो ना ओ नहीं यार आई तू फरजाना होना ते मैं वो से टेंशन है जी हां फरजाना होना तेरे खैर मैं यार उन वादा दितो है नौकरी अल्लाह की ता पक्की हो गई तनखा भी 40,000 लग गई वाह वाह भाई वाह दे हुन उन वादा दितो है हुन सख्या मिलने की तुम कोशिश करना वादा कभी ना करना वादा तो टूट जाता इथे तू इंतजार इस खला है ਕੱਲ ਰਫੀਕ ਉਹ ਸਲੇਟਾ ਵੇਦਾ ਪੈ ਉੱਥੇ ਉਹ ਦੀ ਇੰਤਜ਼ਾਰ ਇਸ ਖਲਾ ਮੈਂ ਕਿ ਬਕਵਾਸ ਨਾ ਕਰ ਰਫੀਕ ਕਿ ਪੰਜੋਰ ਆ ਗਿਆ ਮੈਂ ਤੇਰਾ ਬਹੁ ਹਿਆ ਕਰਦਾ ਤੇ ਇੱਜ਼ਤ ਕਰਦਾ ਇਹਦਾ ਮਤਲਬ ਇਹ ਨਹੀਂ ਬਈ ਤੂੰ ਜਿੱਥੇ ਮਰਜ਼ੀ ਵਗੇ ਹੱਥ ਮਾਰ ਲੈ ਹਰ ਗੱਲ ਬਰਦਾਸ਼ਤ ਕਰ ਸਕਦਾ ਇਹ ਗੱਲ ਨਹੀਂ ਮੈਂ ਬਰਦਾਸ਼ਤ ਕਰ ਸਕਦਾ ਤੇ ਮੈਨੂੰ ਹੱਥ ਲਾਵਨ ਤੋਂ ਪਹਿਲੇ ਨਾ ਉਸ ਫਰਜ਼ਾਨਾ ਤੋਂ ਜਾ ਕੇ ਪੁੱਛ ਤੇ ਜਾ ਉਹਦੇ ਪਿਓ ਕੋਲੋਂ ਜਿਹੜਾ ਟਕੇ ਟੋਕਰੀ ਉਹਨੂੰ ਵਿਚਿੰਦਾ ਵਦਾ ਤੇ ਲੋਕਾਂ ਅੱਗੇ ਖਲਾਰ ਕੇ ਤੇ ਗੱਲਾਂ ਕਰ ਰਹਿੰਦਾ ਵਦਾ ਪਿਆਰ ਰੱਖਿਓ ਉਹਨੂੰ ਮੈਂ ਕਰੇ ਨਾ ਪਿਆਰ ਉਹ ਤੂੰ ਹੇਕ ਨਾ ਤੇਰੇ ਰੰਗੇ 56 ਹੁੰਦੇ ਅੱਗੇ ਪਿੱਛੇ ਘੁੰਮਦੇ ਤੇ ਉਹਦੀ ਇੰਤਜ਼ਾਰ ਕਰਦੇ ਨੇ ਨਾਲੇ ਇਹ ਸੋਚੋ ਚੰਗੀ ਭਲੀ ਤੇਰੇ ਪਿਓ ਦੀ ਇੱਜ਼ਤ ਹੈ ਇਸ ਇਲਾਕੇ ਦੇ ਵਿੱਚ ਇੱਕ ਨਾਂ ਹੈ ਉਹ ਲੁੰਡੀ ਮੁੰਡੀ ਲੈ ਕੇ ਮਰੂ ਹੈ ਤੂੰ ਦੱਸ ਮੈਨੂੰ ਉਹਦੇ ਘਰ ਵਾਲੇ ਹੁੰਦੇ ਹੁਣ ਕਿਤਨੇ ਸਾਲਾਂ ਦੀ ਹੋਈ ਬੈਠੀ ਹੈ ਉਹਦਾ ਪਿਓ ਪਰ ਨਾਂ ਨਾ ਛੱਡਦਾ
प्यो का बिरा पर ना छड़दा सिर्फ तेरे तेरे गल उन्हें पाई हुई प्रेमी लगा मैनू भी तो यकीन हो मैं यकीन नहीं पा तेरे पितरे ब्लड चाहिए मुसलमान बिरा बिरा तो बच जाए तो मैं तेरी इज्जत बचावन दी करेंदा पया मैं कोई नहीं मैं तो नाल होके 30,000 रुपये भी देना तो पर ना लेना लेकिन जिथे लैके टुरसे आखसन गया प्रेमी आयो कल ते साडे नाल वेलो आया औरत नूं अल्लाह पर्दा दिता ते मर्द नूं अल्लाह ताला हया दिता कुछ हया कर ओ लाओ जिहदी अख च हया भी होवे ते देखो पर्दा भी होवे सही आ ना मैं जो जिंदगी नहीं पानी है ये खूहां दी धड़कां आउंदियां हां ते जदों खूह च पै जाणा ना मोड़ो सके कढ़णा भी कितनी वारी हो तेरे नाल इत्थे बन्नियां बुन्नियां ते मिली चौके मिली कितनी वारी ते जिहड़ी तैन मिल सकदी ओह किसे नूं भी मिल सकदी ये गल सोच ये ना सोच मेरे अख्यों आ गई है ना किसे दे अख्यों भी आ सकदी है और इतों तक मैं उन्होंने घर गया ना तो दो त्रै बारी मैंने भी आख्या लेकिन मैं आख्या मेरी बहन है तू ना जिते प्रेमी की अख हो सौ अख छिक लेनी है उस तू इलावा कोई होर अख रखे ना एक होर सुन रिश्ता है मेरी बेगम वेंदा पी जी बहन है एक सहेली है पार्लर उस बनाया अपना पार्लर अगू पिछू कोई भी नहीं सू पांच मरले का प्लाट जड़ा कमावे तेरी तली ते ऐश करे से सारी जिंदगी सिर्फ तू अगर हाँ की तो मैं जानते हो जाकर सवानी आखना सवानी अपनी बहन आखना बहन का अपनी सहेली आखना पा थोड़ा लम्मा है लेकिन कम हो जाए लेकिन अगर तू जवाब इधर इधर भी हाँ की वे मैं उस बेचारे की जिंदगी खराब करे तो गलत नहीं मैं तेन मिल सा आंदा प्यो आंदा प्यो तो मेरा ना ना नहीं आंदा बेसुरा जा तो बेदानता जा चाचा खैर है प्रेमी पुत्र गल ए है मेरी धी हुण जवान हो गई जवान किदे हुण तो बुढ़ी हो मना लिए चाचा तू भी सीधी गल कर जवानी वाली जड़ी गल गई मां प्यो तो नहीं ना आ गया सब बुढ़े भी हुण तो बाल तो इंज कर ला मेरा पुत्र आ कि भी महीने दे विच विच अपना माल कुंजेंदा नु माल इस केड़ी केड़ा माल पढ़या तेरी मंगेतर फरदाना मेरी मंगेतर नहीं मैं कोई आख्यो है या पक्की कसम चाही हुई है ਯਾ ਕੁਰਾਨ ਤੇ ਹੱਥ ਰੱਖਿਆ ਹੋਇਆ ਬਈ ਇਹ ਮੇਰੀ ਮੰਗੇਤਰ ਹੀ ਹੈ ਕਮਲਾ ਪਿਓ ਨਾਲ ਤੂੰ ਨਾ ਆਇਆ ਬਸ ਕਰ ਇਹ ਟਕੇ ਟਕੇ ਬੰਦੇ ਨੂੰ ਸਫਾਈਆਂ ਦੇਵਣ ਨਾਲੋਂ ਬਿਹਤਰ ਹੁੰਦਾ ਬੰਦਾ ਇਕੱਲਾ ਹੀ ਠੀਕ ਹੁੰਦਾ ਤਾਂ ਮੈਂ ਇਹਦੀ ਦਇਆ ਕਰ ਲਵਾਂ ਉਸ ਮੰਗੇਤਰ ਨਾਲੋਂ ਮੈਂ ਐਵੇਂ ਹੀ ਚੰਗਾ ਪੁੱਤਰ ਕੀ ਹੋ ਗਈ ਉਹ ਮੈਂ ਤੇਰਾ ਪਿਓ ਹਾਂ ਬਾਬਾ ਹਾਂ ਤੇਰਾ ਚਾਚਾ ਤੇ ਬਾਬਾ ਤੇ ਮੈਂ ਆਪਣੀ ਜ਼ਿੰਦਗੀ ਤਬਾਹ ਕਰ ਲਵਾਂ ਤੂੰ ਇਧਰਾਂ ਕਮਾਰ ਛੱਡਾਂ ਉਹਦੇ ਵਿੱਚ ਕਮੀ ਕਿਹੜੀ ਹੈ ਮੇਰਾ ਪੁੱਤ ਕਮੀ ਕੋਈ ਇੱਕ ਕਮੀ ਹੋਵੇ ਤਾਂ ਦੱਸਾਂ ਬੜਾ ਕਾਲ ਤਾਂ ਤੂੰ ਉਹਦੇ ਨਾਲ ਟੁਰਦਾ ਵਾ ਤੈਂ ਹੁਣ ਇੱਕ ਵਾਰੀ ਉਹ ਯਾਰ ਬਸ ਕਰ ਮੈਂ ਇੱਕ ਕਿਸੇ ਤੂੰ ਮੇਰੇ ਇਹ ਮੇਰੀ ਜ਼ਿੰਦਗੀ ਹੈ ਨਾ ਪੋਤਰੇ ਨੇ ਮੇਰੀ ਜ਼ਿੰਦਗੀ ਮੈਂ ਆਪਣੀ ਜ਼ਿੰਦਗੀ ਦਾ ਫੈਸਲਾ ਖੁਦ ਕਰ ਸਕਦਾ ਗੱਲ ਚਾਚਾ ਸਹੀ ਹਰ ਬੰਦੇ ਦੀ ਆਪਣੀ ਜ਼ਿੰਦਗੀ ਲੇਕਿਨ ਮੋੜ ਵੀ ਕੋਈ ਥੋੜਾ ਜਿਹਾ ਤਾਂ ਵੇਖੋ ਮੈਂ ਜ਼ਿੰਦਗੀ ਬੱਜਰ ਨਹੀਂ ਕਰਨੀ ਉਸ ਵਾਅਦੇ ਕਸਮ ਵੀ ਤਾਂ ਤੇਰੇ ਨਾਲ ਕੀਤੇ ਆ ਕੀਤੇ ਐ ਸੋ ਸੋ ਆ ਕੇ ਦੇਖੇ ਤੇ ਕੀਤੇ ਪੁੱਤਰ ਮੈਂ ਆਪ ਉਹਨਾਂ ਦਾ ਉਹ ਤੇਰਾ ਪਿਤਰੇਰ ਤੇ ਤੂੰ ਕਿਉਂ ਨੂੰ ਉਹਦੇ ਨਾਲ ਓਏ ਮੈਂ ਉਹਦੀ ਸਾਰੀ ਗੱਲ ਸੁਣ ਲਈ ਤੂੰ ਪਿਓ ਹੈ ਬਿਹਤਰ ਤਾਂ ਹੈ ਮੇਰੇ ਕੋਲ ਨਾ ਸੁਣ ਤੇ ਉਹ ਬਿਹਤਰ ਹੈ ਨਹੀਂ ਕਾਈ ਲੋੜ ਬਜ਼ੁਰਗ ਬੰਦਾ ਹੈ ਮੈਂ ਬਜ਼ੁਰਗ ਬੰਦਾ ਤੇ ਮੈਂ ਤੇਰੇ ਅੱਗੂ ਮਿਹਨਤ ਕਰੇ ਨਾ ਮੈਂ ਜੀ ਤਾਂ ਨਾ ਕੀ ਉਹ ਜਿਹੜੀ ਮੈਂ ਮਿਹਨਤ ਪੇ ਕਰੇ ਨਾ ਉਹਨੂੰ ਮਿਹਨਤ ਕਰੇ ਆ ਜਿਹੜੀ ਉਹ ਤਰੋਂ ਤਰੋਂ ਨਾਲ ਮੁਲਾਕਾਤਾਂ ਕਰਨ ਦੀ ਚੋਂ ਚੋਂ ਨਾਲ ਹੈ ਪ੍ਰੇਮੀ ਆਹ ਬਕਵਾਸ ਨਾ ਕਰ ਅੱਛਾ ਮੈਂ ਬਕਵਾਸ ਪੇ ਉਲਟਾ ਮੈਂ ਬਕਵਾਸ ਕਰਦਾ ਪਿਆ ਉਹ ਤੇਰੇ ਗੀਤ ਗਾਉਂਦੀ ਹੈ ਉਹ ਨਾ ਖੜੋ ਜਾਵੇ ਨਸੀਬੋ ਕਿਤੇ ਗੀਤ ਮੇਰੇ ਨਾ ਗਾਵੇ ਮੈਂ ਕਿਸੇ ਦੇ ਗੀਤ ਨਹੀਂ ਸੁਣਨਾ ਚਾਹੁੰਦਾ ਤੇ ਨਾ ਮੇਰੇ ਏਡੇ ਕੰਨ ਵੇਲੇ ਮੈਂ ਕਿਸੇ ਦੇ ਗੀਤ ਸੁਣਾਂ ਤੈਨੂੰ ਖੁਦਾ ਦਾ ਨਾ ਆ ਜ਼ੁਲਮ ਨਾ ਕਰੀ ਮੈਂ ਤੇ ਆ ਮੈਂ ਤੇ ਜ਼ੁਲਮ ਨਾ ਕਰੀ ਮੈਂ ਮਰ ਜਾਵਾਂ ਅਲਾ ਤੇ ਇੱਥੇ ਜ਼ੁਲਮ ਨਾ ਕਰਾਂ ਤੇ ਜ਼ੁਲਮ ਆਪਣੇ ਉੱਤੇ ਸੱਟ ਲਵਾਂ ਉਹ ਮੈਂ ਕੋਈ ਪਾਗਲ ਨਹੀਂ ਹੁਣ ਤਾਂ ਮੈਂ ਮਿਹਨਤ ਕੀਤੀ ਹੈ ਹੁਣ ਮੇਰੀ ਨੌਕਰੀ ਲੱਗ ਗਈ 40,000 ਤਨਖਾਹ ਮੈਂ ਤਾਂ ਕਿਤੇ ਵੀ ਜਾਦੀ ਕਰ ਸਕਦਾ ਤੇਰੇ ਕਿਹੜੇ ਬੰਦੇ ਵੱਲ ਸਿਕਾਲ ਹੈ
चिट्टा लठा हो दाग लग जावे ना लठा पार जांदा दाग नहीं बिलकुल ना मेरा पुत्र मैंने मार ला इस्लामाबाद मल्ला सारा मल्ला गल्ला करेंदा तेरे कोल नहीं खड़ोता बंदा नहीं शहजाद तो आख्या गल्ला सारिया तेरिया हुई शर्म कर ला कबर तेरी लतन मरना कोई नू अगर कोई नू जवाब सवाल करना खैर तई के पासे टुर पिया तू अपना गंद मेरे तो वगाई पुत्र गलत गल ना कर हर किसी दी धी भैन होंदी ते किसी दी धी भैन ते किचल चढ़ना चंगा नहीं गल तू तू मेरी गल सुन मैं तेरे अपने बिरा का पुत्र जान के दी दी आई तो तू दी मेरी गली गली ला छोड़ अच्छा मैनू रुआना चाहना उन दी अपनी हसाना वसाना चाहना तू मैं पहलू गल दसनी आई समझ आई तू मैं पहलू दसनी आई तो पहलू तो नसी तो है वह बंदा है तो मुड़ की वजा लिया मैं किसी का की वजा सकता ते मुड़ो सच्चा ते गल पता पे ओ झूठ मरेंदा किवें झूठ बल ओदे कोलो पुछ ओ झूठा हां दस एवें टेंशन च ना पाओ कमलिया मैं सिर्फ तेरी मोहब्बत वेखी आ वे तेरी ते ओदी बड़ी गहरी मोहब्बत है ते एक पल भी एक दूए ते दूर ने होंदे याद ने ते के मैं याद करावा याद है मोहल्ले दे जितने बंदे लगदे न उस टप्पर दे उत्ते पैर रख के लगदे न सिर्फ तो बंदे दी वजह तू ते मेरा बाल ते मेरी समानी उत्ते तोप ते बैठे रहंदे तुम्हें बंदे उदे मैनूं पटना ही रखण दित्ती अपनी दीवार दित्ते वेखी मैनूं जलील कीता यार तुखार इस दे खातिर मेरी जिंदगी दी दी बर्बाद कर दित्ती बर्बाद मैं नहीं कीती इस बशर कीती उदों ए मेरी मान लैंदा ते अज इस तरह जलील खुआर ना होंदा मैं अपना बदला लिया बदला इस तरह जदों फरदा ही ना कीरा इंज फरदा ही बकवास ना करो मेरी गल सुने ना बस परे चाचा मैं रब दा देवनदार भी बन जासा ते मैं मेरी अगली जिंदगी खराब ना करो मैं गलत आम मैनू नहीं पता मेरी अखी तक पर्दा आया अनेरा होया ते मैनू हुण समझ लग गई उस अपनी कड़ा कढ़णी आ चाचा मैं फरजाना दा ते फरजाना मेरी बस हुणे मैं निकाह करे ना आ वेंदा पे चाचा नहीं मेरा पुत्र मैं तो गलती कमाने चो निकल गया नहीं चाचा सही आंदे अपना कोल इस्तेमाल करना चाहिदा राह कदी कुरात नहीं पाना चाहिदा कुरा राह थोड़ा भी पा दोवे ना ते राह ते लगना चाहिदा किसी दे आखे अपना घर नहीं वजाना चाहिदा।